ओके okay, अज का जो टॉपिक हैगा वो पेरेंटिंग स्टाइल्स आ आम तौर पर तीन तरह के स्टाइल्स मने जाते भी पेरेंट्स तीन तरह के स्टाइल्स यूज करते बच्चे डिसिप्लिन करने एक हैगा बहुत ज़्यादा एक किस्म का फोर्स यूज करनी बहुत ज़्यादा रिजिड नाल बच्चे वड्डा करना बालियां चॉइसिस वगैरह नहीं देनियां तो एक किस्म का ज़्यादातर हर बारी बच्चा जदों कुछ कर लगता तो तुसी अपने रोब नाल उच्ची बोल के तो उन्हों जिहड़ा माड़ा चीज़ जिहड़ी तुहानू पसंद नहीं आती उन्हों तुसी फिक्स करने की कोशिश करते हो एक एक आ स्टाइल आ कुछ पेरेंट्स ऐसे होंदे आ जिहड़े कुछ भी नहीं कहिंदे उन्हों एक किस्म का नथिंग कह लो वो बच्चा अपने हिसाब नाल ही पल पुल जाता वो जो बच्चा कुछ बाली गलती करता छोटा हुंदा तो भी उन्हों कुछ नहीं बाला कहिंदे जे वह कुछ नहीं कहिंदा उन्हों भी कुछ नहीं कहिंदे वो बेसिकली बड़े ये सोचते हैं कि मैनू जिंदगी कुछ नहीं मिलिया आ मेरा बच्चा मेरे को हुण थोड़ा जिहा कुछ हैगा तो मैं इनू बच्चे नूं बिना रोक टोक इनू मैं वो चीज़ां दवां जिहड़ियां मैनू नहीं सी मिलियां ए पेरेंट्स उही जे आ इन्हां नूं ज़्यादा दर्द महसूस हुंदा कि मैनू तां आइसक्रीम ही नहीं सी मिली जद तक मैं 15 साल दा नहीं सी होया तां हुण मैं जे ये आइसक्रीम मंगदा मैं इनू ना नहीं करनी क्योंकि मैनू नहीं सी मिली तो सारा कुछ ही देई जांदा बच्चे नूं बच्चा उस चीज़ नूं समझ जदों देखदा उहनूं आह लगदा भी मैं जिहड़ा कुछ भी मंगूंगा मेरे माँ प्यो मैनूं देणगे आ स्टाइल आ okay. तीसरा जिहड़ा स्टाइल आ उहनूं आपां कह सकदे हां कि वह बैलेंस आ उहदे च थोड़ा जिहा फोर्स आ ते थोड़ा जिहा नथिंग आ आ दोनों कंबीनेशन आ कदे वह उच्ची भी बोलना पैंदा बच्चे नूं लेकिन हर बारी उच्ची नहीं बोलते तो कई बारी उन्हां नूं प्यार लाड भी लाना पैंदा आ एक बैलेंस्ड अप्रोच आ हुण जे एक पेरेंट घर दे विच आ होवे ते एक आ होवे फिर बच्चा कन्फ्यूज़ हुंदा तो उहदा जिहड़ा कन्फ्यूजन आ उहदी फिर परसनैलिटी डिवेलप हुंदी आ फिर बच्चे की कन्फ्यूज़ड परसनैलिटी हुंदी आ ਉਹ ਵੱਧ ਫੁੱਲ ਤਾਂ ਜਾਂਦਾ ਉਹ ਵੱਡਾ ਵੀ ਹੋ ਜਾਂਦਾ ਪਰ ਉਹ ਕਨਫਿਊਜ਼ਡ ਰਹਿੰਦਾ ਜੇ ਆਹ ਅਤੇ ਆਹ ਹੋਣ ਜਾਂ ਆਹ ਅਤੇ ਆਹ ਹੋਣ ਡਜ਼ਨਟ ਮੈਟਰ ਕਿਹੜਾ ਹੋਵੇ ਜਦ ਤੱਕ ਦੋਨੋਂ ਪੇਰੈਂਟ ਮਦਰ ਪਲੱਸ ਫਾਦਰ ਇੱਕੋ ਜਿਹਾ ਡਿਸਿਪਲਿਨ ਨਹੀਂ ਕਰਦੇ ਉਦੋਂ ਤੱਕ ਬੱਚਾ ਠੀਕ ਨਹੀਂ ਨਿਕਲਦਾ ਇਹ ਬਹੁਤ ਇੰਪੋਰਟੈਂਟ ਆ कि माँ प्यो एको माँ प्यो आ जड़ी अप्रोच आनू अप्लाई कर अप्रोच न फादर मदर न यह चाहिए कि वह दोनों एको जे होन आम तौर पर पंजाबी घर फादर इत्थे रखिया जाता माँ इत्थे रखी जाती है तो माँ भी जड़ी आ जदों बच्चा कहना नहीं मानता माँ बच्चे नूं कहिंदी आ भी ओके जे तू नहीं मनदा मैं डैडी नूं सब दस दी आ तेरे नूं ओह करदा तेनूं फिर फिक्स ओ भी अपना जानी जिहड़ी ताकत आ आप नहीं अजमांदी बच्चे ते भी खबरदार जे तू ए कीता ओह भी इह कहिंदी आ भी डैडी नूं सद्दू डैडी तेनूं फिक्स करू उहदे नाल की हुंदा कि जिहड़ा फादर आ ओह बैड बन जांदा बच्चे दी निगाह दे विच इह हुण बैड बन गया क्यों क्योंकि माँ ने भी किया वो बच्चा सोचता यार माँ आप तो कुछ कहती नहीं जदों डैडी आता घूरदा ही रहिंदा मैनू वैसे भी घूरदा तो उधरों माँ भी कहती है भी ये घूरूगा ही तो हुण एक किस्म का डैडी बैड बन गया तो मदर लीनियंट बन गई तो जदों कुछ मंगना उदों उन्हें माँ तो ही मंगना तो फिर माँ कहती है ये मेरा हमेशा मेरे नाल ही चिंबड़िया रहिंदा बच्चा तो उस चिबड़ना आपे ही आ जदों उन्हें माँ फादर नूं एक किस्म का वो बनाता बई वह थानेदार आ
ਇਹ ਇੱਕ ਬਹੁਤ ਇੰਪੋਰਟੈਂਟ ਇਹਨੂੰ ਸਮਝਣਾ ਕਿ ਬੱਚੇ ਫਿਰ ਜਦੋਂ ਬੱਚਾ ਵੱਡਾ ਹੋ ਜਾਂਦਾ ਉਹ ਸਮਝ ਜਾਂਦਾ ਉਹ ਕਹਿੰਦਾ ਵੀ ਹੁਣ ਜੇ ਇੱਕ ਫਾਦਰ ਬਹੁਤ ਰੋਬ ਮਾਰਦਾ ਮਾਂ ਬਿਲਕੁਲ ਚੁੱਪ ਕੀਤੀ ਆ ਤਾਂ ਜਿਹੜਾ ਬੱਚਾ ਵੱਡਾ ਹੋ ਕੇ ਜਦੋਂ ਉਹ 10 ਕੁ ਸਾਲ ਦਾ ਹੁੰਦਾ ਉਦੋਂ ਉਹਨੂੰ ਪਤਾ ਲੱਗ ਜਾਂਦਾ ਵੀ ਇਹਨਾਂ ਨੂੰ ਲੜਾ ਦਿਓ ਆਪਸ ਵਿੱਚ ਫਿਰ ਉਹ ਲੜਾ ਦਿੰਦਾ ਮਾਂ ਪਿਓ ਨੂੰ ਮਾਂ ਪਿਓ ਲੜਦੇ ਰਹਿ ਜਾਂਦੇ ਆ ਉਹਨੇ ਜਿਹੜਾ ਕੰਮ ਕਰਨਾ ਹੁੰਦਾ ਬੱਚੇ ਨੇ ਉਹ ਕੰਮ ਕਰ ਲੈਂਦਾ ਆਪਣਾ ਹੁਣ ਬੱਚਾ ਇੰਨਾ ਚਲਾਕ ਆ ਈਵਨ ਛੋਟਾ ਬੱਚਾ ਵੀ ਚਲਾਕ ਆ ਈਵਨ 2 ਸਾਲ ਦਾ ਬੱਚਾ ਵੀ ਬਹੁਤ ਚਲਾਕ ਆ 3 ਸਾਲ ਦਾ ਵੀ ਬਹੁਤ ਚਲਾਕ ਆ ਬੱਚਾ ਕੀ ਕਰਦਾ ਕਿ ਉਹ ਉਸ ਪੇਰੈਂਟ ਕੋਲ ਜਾਂਦਾ ਜਿਹਦੇ ਤੋਂ ਉਹਨੂੰ ਆਸ ਆ ਕੇ ਮੈਨੂੰ ਕੁਛ ਮਿਲੂਗਾ ਉਹਦੇ ਕੋਲ ਜਾਂਦਾ ਉਹਨੂੰ ਆਪਣੇ ਵਾਲਦਾ ਕਰਦਾ ਉਹਨੂੰ ਵਡਿਆ ਕੇ ਕਰਦਾ ਨਾਈਸ ਬਣ ਕੇ ਉਹਨੂੰ ਆਪਣੇ ਵਾਲਦਾ ਕਰਦਾ ਰੁੱਸ ਕੇ ਕਰਦਾ ਚੀਕਾਂ ਮਾਰ ਕੇ ਕਰਦਾ ਥਰੈਟ ਕਰਕੇ ਕਰਦਾ ਜਿਹਦੇ 'ਤੇ ਬੱਚੇ ਦਾ ਜ਼ੋਰ ਚੱਲਦਾ ਉਹਨੂੰ ਆਪਣੇ ਵਾਲਦਾ ਕਰਦਾ ਜਿਹੜਾ ਬੰਦਾ ਉਹਨੂੰ ਪਤਾ ਵੀ ਨਹੀਂ ਹੋਣਾ ਉਹਦੇ ਕੋਲ ਨਹੀਂ ਜਾਂਦਾ ਬੱਚਾ ਹੁਣ ਆਪਣੇ ਘਰ ਦੇ ਵਿੱਚ ਜਦੋਂ ਕੋਈ ਬੱਚਾ ਵਿਗੜਦਾ ਉਹ ਅਕਸਰ ਜ਼ਿਆਦਾਤਰ ਮਾਂ ਕੋਲ ਜਾਂਦਾ ਪਰ ਕਈ ਕੇਸਿਸ ਦੇ ਵਿੱਚ ਉਹ ਫਾਦਰ ਕੋਲ ਵੀ ਜਾਂਦਾ ਬਹੁਤ ਥੋੜ੍ਹੇ ਟਾਈਮ 'ਤੇ ਹੁੰਦੇ ਆ ਜਦੋਂ ਉਹ ਫਾਦਰ ਨੂੰ ਮਨਾ ਲੈਂਦਾ ਅਤੇ ਫਾਦਰ ਉਹਨੂੰ ਚੀਜ਼ਾਂ ਦੇ ਦਿੰਦਾ ਅਤੇ ਮਾਂ ਨਹੀਂ ਦਿੰਦੀ ਲੇਕਿਨ ਆਮ ਤੌਰ 'ਤੇ ਆਪਣੇ ਘਰਾਂ ਦੇ ਵਿੱਚ ਮਾਂ ਕੋਲ ਜਾਂਦਾ ਬੱਚਾ ਕਿਉਂਕਿ ਮਾਂ ਦਾ ਜਿਹੜਾ ਉਹ ਦਿਲ ਆ ਉਹ ਛੇਤੀ ਪਿਘਲ ਜਾਂਦਾ ਖਾਸ ਕਰਕੇ ਉਦੋਂ ਜਦੋਂ ਮੁੰਡਾ ਜਾਂ ਕੁੜੀ ਔਰ ਖਾਸ ਕਰਕੇ ਜੇ ਜਵਾਨ ਮੁੰਡਾ ਕੁੜੀ ਹੋਵੇ ਉਹ ਮਾਂ ਨੂੰ ਥਰੈਟ ਕਰਦਾ ਚੰਗਾ ਫਿਰ ਮੈਂ ਤਾਂ ਆਉਣਾ ਹੀ ਨਹੀਂ ਮੈਂ ਤਾਂ ਚੱਲਿਆ ਉਦੋਂ ਮਾਂ ਕਹਿੰਦੀ ਆਪਣੇ ਹਸਬੈਂਡ ਨੂੰ ਜਾ ਕੇ ਬੱਚੇ ਦੇ ਫਾਦਰ ਨੂੰ ਵੀ ਇੱਕੋ ਮੁੰਡਾ ਜਾਂ ਸਾਪਾਂ ਕੀ ਕਰਾਂਗੇ ਵੀ ਆਪਾਂ ਇਹਦੀ ਔਖੇ ਸੌਖੇ ਪਿਆਰ ਨਾਲ ਗੱਲ ਮੰਨੋ ਹੋ ਸਕਦਾ ਵੱਡਾ ਹੋ ਕੇ ਇਹ ਠੀਕ ਹੋ ਜਾਏ ਹੁਣ ਜਿਹੜਾ ਫਾਦਰ ਆ ਉਹ ਕਹਿੰਦਾ ਵੀ ਤੂੰ ਇਹਨੂੰ ਚਮਲਾਇਆ ਹੁਣ ਉਹਨਾਂ ਦੀ ਲੜਾਈ ਹੋ ਗਈ ਵੀ ਤੂੰ ਇਹਨੂੰ ਚਮਲਾਇਆ ਤੂੰ ਮੰਨਦੀ ਨਹੀਂ ਗੀ ਇਹਨੇ ਵਿਗੜ ਜਾਣਾ ਇਹਨੇ ਆਪਣੇ ਹੱਥੋਂ ਨਿਕਲ ਜਾਣਾ ਤੂੰ ਇਹਨੂੰ ਨਾ ਦਿਆ ਕਰ ਆਪਣੀ ਕਾਰ ਤੂੰ ਕਿਉਂ ਇਹਨੂੰ ਕਾਰ ਦਿੰਦੀ ਆ ਇਹਨੇ ਪਿਛਲੀ ਵਾਰੀ ਵੀ ਤੂੰ ਕਾਰ ਦਿੱਤੀ ਸੀ ਖਾਲੀ ਕਰਕੇ ਇਹਨੇ ਖੜ੍ਹੀ ਕਰਤੀ ਆਪਣੇ ਡਰਾਈਵੇ 'ਚ ਹੁਣ ਉਹਨਾਂ ਦੀ ਲੜਾਈ ਹੋਈ ਜਾਂਦੀ ਆ ਉਹ ਵੇਟ ਕਰੀ ਜਾਂਦਾ ਉਹ ਸੁਣੀ ਜਾਂਦਾ ਵੀ ਲੜੀ ਜਾਂਦੇ ਆ ਫਿਰ ਉਹਨੇ ਹੌਲੀ ਕੁ ਦਿਨ ਇੱਕ ਕਾਰ ਦੀਆਂ ਚਾਬੀਆਂ ਚੱਕਣੀਆਂ ਦਰਵਾਜ਼ਾ ਕੋਲ ਹੌਲੀ ਕੁ ਦਿਨ ਖੋਲ੍ਹ ਕੇ ਸਟਾਰਟ ਕਰਕੇ ਤੁਰ ਜਾਣਾ ਤੁਸੀਂ ਦੇਖਣਾ ਜਦੋਂ ਲੜ ਲੜ ਕੇ ਪਤਾ ਲੱਗਿਆ ਉਹ ਕਿੱਥੇ ਆ ਲੈ ਫਿਰ ਉਹ ਚਲੇ ਗਿਆ ਨਾ ਲੈ ਦੇਖਿਆ ਨਾ ਤੂੰ ਲੜਦੀ ਰਹਿ ਗਈ ਆ ਅਤੇ ਉਹ ਚਲੇ ਗਿਆ ਬਾਹਰ ਕਿਉਂਕਿ ਬੱਚਾ ਸਮਾਰਟ ਆ ਬੱਚੇ ਦਾ ਕੰਮ ਆ ਜਿਹੜਾ ਕੁਛ ਉਹਦੇ ਦਿਮਾਗ 'ਚ ਆ ਗਿਆ ਉਹਨੂੰ ਇੰਪਲੀਮੈਂਟ ਕਰਨਾ ਉਹਨੂੰ ਕੋਨਸੀਕੁਐਂਸਿਸ ਦਾ ਹਜੇ ਨਹੀਂ ਪਤਾ ਉਹਨੂੰ ਜ਼ਿੰਦਗੀ ਦਾ ਤਜਰਬਾ ਨਹੀਂ ਹੋਇਆ ਉਹਦੇ ਦਿਮਾਗ 'ਚ ਖਿਆਲ ਆਇਆ ਵੀ ਮੈਂ ਕਾਰ ਲੈ ਕੇ ਸਕਾਰਬਰੋ ਜਾਵਾਂ ਆਪਣੇ ਦੋਸਤ ਕੋਲ ਘੁੰਮ ਕੇ ਆਵਾਂ ਉਹਦੇ ਦਿਮਾਗ 'ਚ ਖਿਆਲ ਆ ਗਿਆ ਹੁਣ ਉਹਨੇ ਬਿਨਾਂ ਸੋਚੇ ਸਮਝੇ ਵੀ ਕੱਲ੍ਹ ਨੂੰ ਮੇਰਾ ਟੈਸਟ ਆ ਮੈਨੂੰ ਹੋਮਵਰਕ ਕਰਨਾ ਪੈਣਾ ਉਹਨੂੰ ਮੈਨੂੰ ਫਲਾਨਾ ਕਰਨਾ ਪੈਣਾ ਉਹਦੇ ਇਹੋ ਜਿਹੀਆਂ ਚੀਜ਼ਾਂ ਨਹੀਂ ਦਿਮਾਗ 'ਚ ਆਉਣੀਆਂ ਉਹਨੇ ਕਾਰ ਚੱਕਣੀ ਉਹਨੇ ਸਕਾਰਬਰੋ ਨੂੰ ਤੁਰ ਪੈਣਾ ਹੁਣ ਜਦੋਂ ਉਹਨੂੰ ਇਹ ਵੀ ਪਤਾ ਵੀ ਮੈਂ ਜਦੋਂ ਵਾਪਸ ਆਇਆ ਮੈਨੂੰ ਝਿੜਕਾਂ ਪੈਣਗੀਆਂ ਉਹਨੂੰ ਪਤਾ ਇਸ ਚੀਜ਼ ਦਾ ਪਰ ਉਹਨੂੰ ਪਰਵਾਹ ਨਹੀਂ ਗਈ ਉਹਨੂੰ ਪਤਾ ਸਿਰਫ ਝਿੜਕਾਂ ਹੀ ਪੈਣਗੀਆਂ ਔਰ ਆਪਾਂ ਉਹੀ ਜਿਹੇ ਮਾਪੇ ਹਾਂ ਜਿਹੜੇ ਸਿਰਫ ਝਿੜਕਾਂ ਮਾਰ ਸਕਦੇ ਹਾਂ ਅਸੀਂ ਹੋਰ ਕੁਛ ਨਹੀਂ ਕਰ ਸਕਦੇ ਸੋ ਜੇ ਝਿੜਕਾਂ ਦਾ ਮਤਲਬ ਹੈਗਾ ਕਿ ਅਸੀਂ ਟੌਕ ਕਰਨੀ ਆ ਆਹੀ ਕਰਦੇ ਹਾਂ ਨਾ ਅਸੀਂ ਉਹਦੇ 'ਤੇ ਯੈਲ ਕਰਾਂਗੇ ਸਕਰੀਮ ਕਰਾਂਗੇ ਹਾੜੇ ਕੱਢਾਂਗੇ ਉਹਨੂੰ ਆਪਾਂ ਦੱਸਾਂਗੇ ਵੀ ਦੇਖ ਤੂੰ ਕਿੰਨਾ ਮਾੜਾ ਹੁਣ ਦੇਖ ਤੂੰ ਫੇਲ ਹੋ ਜਾਏਗਾ ਤੇਰਾ ਹੁਣ ਸਕੂਲ 'ਚ ਟੈਸਟ ਸੀਗਾ ਤੂੰ ਅੱਜ ਪੜ੍ਹਿਆ ਨਹੀਂ ਰਾਤ ਨੂੰ ਹੁਣ ਤੂੰ 2 ਵਜੇ ਆਇਆ ਕਦੋਂ ਤੂੰ ਉੱਠੇਗਾ ਕਦੋਂ ਤੂੰ ਜਾਏਗਾ ਅਤੇ ਉਹ ਬੱਚਾ ਕਹਿ ਦਿੰਦਾ ਕੋਈ ਨਹੀਂ ਮੈਂ ਸਮਰ ਸਕੂਲ ਲੈ ਲੂੰਗਾ ਹੁਣ ਤੁਸੀਂ ਹੋਰ ਤੜਫਦੇ ਹੋ ਵੀ ਇਹ ਕਿਹੋ ਜਿਹਾ ਬੱਚਾ ਕੀ ਇਹਦਾ ਕਰੀਏ ਕੁਛ ਨਹੀਂ ਕਰਦਾ ਉਹਨੂੰ ਵੀ ਪਤਾ ਵੀ ਇਹ ਸਿਰਫ ਬੋਲ ਸਕਦੇ ਮੈਨੂੰ ਕੁਛ ਨਹੀਂ ਕਰਨਗੇ ਹੁਣ ਆਪਾਂ ਦੇਖੀਏ ਵੀ ਗੋਰੇ ਕਿਵੇਂ ਕਰਦੇ ਆ ਫਿਰ ਆਪਾਂ ਨੂੰ ਪਤਾ ਲੱਗੂਗਾ ਵੀ ਗੋਰੇ ਕਿਉਂ ਕਰਦੇ ਆ ਔਰ ਆਪਣੇ ਬੱਚਿਆਂ ਨੂੰ ਆਪਾਂ ਕਿਉਂ ਨਹੀਂ ਕਰਦੇ ਹੁਣ ਗੋਰੇ ਕਹਿੰਦੇ ਆ ਜਦੋਂ 18 ਕੁ ਸਾਲ ਦਾ ਹੋ ਜਾਂਦਾ ਤੂੰ ਪੈਸੇ ਦੇ ਤੂੰ ਸਾਡੇ ਘਰ ਰਹਿਣਾ ਸੁਣਿਆ ਇਹ ਵੀ ਗੋਰੇ ਪੈਸੇ ਮੰਗ ਲੈਂਦੇ ਆਪਣੇ ਬੱਚਿਆਂ ਤੋਂ ਮੰਗਦੇ ਆ ਨਾ ਵੀ ਤੂੰ ਇੱਕ ਕਮਰੇ 'ਚ ਰਹਿਣਾ ਪੈਸੇ ਦੇ
ਕਿਉਂ ਨਹੀਂ ਦਿੰਦਾ ਤੂੰ? ਉਹ ਇਸ ਕਰਕੇ ਮੰਗਦੇ ਆ ਕਿ ਉਹ ਚਾਹੁੰਦੇ ਆ ਵੀ ਇਹਦੀ ਇਹਨੂੰ ਜ਼ਿੰਮੇਵਾਰੀ ਦਾ ਅਹਿਸਾਸ ਹੋਵੇ। ਆਪਾਂ ਉਲਟਾ ਲੈਂਦੇ ਹਾਂ, ਆਪਾਂ ਕਹਿੰਦੇ ਹਾਂ ਯਾਰ ਇਹ ਕਿਹੋ ਜਿਹਾ ਮਾਪੇ ਆ, ਆਪਣੇ ਬੱਚੇ ਤੋਂ ਹੀ ਪੈਸੇ ਲੈਂਦੇ ਆ, ਇਹ ਕਿਹੋ ਜਿਹਾ ਮਾਪੇ ਆ। ਲੇਕਿਨ ਅਗਰ ਤੁਸੀਂ ਗੋਰੇ ਪੇਰੈਂਟਸ ਨੂੰ ਪੁੱਛੋ, ਉਹ ਕਹਿੰਦੇ ਅਸੀਂ ਇਸ ਕਰਕੇ ਲੈਂਦੇ ਹਾਂ ਵੀ ਇਹਨੂੰ ਜ਼ਿੰਮੇਵਾਰੀ ਦਾ ਅਹਿਸਾਸ ਹੋਵੇ, ਕੱਲ੍ਹ ਨੂੰ ਇਹਨੇ ਆਦਮੀ ਬਣਨਾ ਜਾਂ ਔਰਤ ਬਣਨਾ, ਇਹਦੇ 'ਤੇ ਜ਼ਿੰਮੇਵਾਰੀ ਪਊਗੀ, ਇਹਨੂੰ ਪਤਾ ਹੋਵੇ ਵੀ ਮੈਂ$300 ਮਹੀਨੇ ਦਾ ਪੇ ਕਰਨਾ, ਉਹ ਕਿੱਥੋਂ ਲਿਆਉਣਾ, ਤਾਂ ਕਿ ਖਰਚਾ ਘੱਟ ਕਰੇ, ਕਿਉਂਕਿ $300 ਮਾਂ ਪਿਓ ਨੂੰ ਦੇਣਾ ਨਹੀਂ। ਉਹ ਕਹਿੰਦੇ ਤੂੰ ਜਾ, ਨਹੀਂ ਦੇਣਾ ਨਾ ਜਾਏ, ਤੇਰੀ ਮਰਜ਼ੀ ਆ। ਸਾਡੇ ਇਹ ਦਿਮਾਗ 'ਚ ਗੱਲਾਂ ਵੜਦੀਆਂ ਨਹੀਂ, ਕਿਉਂ? ਕਿਉਂਕਿ ਅਸੀਂ ਪੰਜਾਬ ਵਾਂਗੂ ਸੋਚਦੇ ਹਾਂ। ਬੱਚਾ ਪੰਜਾਬ ਵਾਂਗੂ ਸੋਚਦਾ? ਬੱਚਾ ਨਹੀਂ ਸੋਚਦਾ, ਉਹ ਕਨੇਡੀਅਨ ਆ। ਜਦੋਂ ਤਾਂ ਉਹਨੂੰ ਫਾਇਦਾ ਹੁੰਦਾ ਉਦੋਂ ਉਹ ਕਨੇਡੀਅਨ ਬਣ ਜਾਂਦਾ, ਜਦੋਂ ਉਹਨੂੰ ਫਾਇਦਾ ਹੁੰਦਾ ਉਹ ਪੰਜਾਬੀ ਬਣ ਜਾਂਦਾ। ਉਹਨੇ ਤਾਂ ਦੋਨੋਂ ਪਾਸੇ ਲੱਤਾਂ ਰੱਖੀਆਂ ਹੋਈਆਂ, ਜਿੱਧਰਲੇ ਪਾਸੇ ਉਹਨੂੰ ਫਾਇਦਾ ਹੁੰਦਾ ਉੱਧਰਲੇ ਪਾਸੇ ਛੜੱਪਾ ਮਾਰ ਕੇ ਖੜ ਜਾਂਦਾ। ਜਦੋਂ ਉਹਨੇ ਤੁਹਾਡੇ ਤੋਂ ਕੁਛ ਲੈਣਾ ਹੋਵੇ ਉਦੋਂ ਤੁਹਾਨੂੰ ਕਹਿ ਦਿੰਦਾ ਵੀ ਤੁਸੀਂ ਬਹੁਤ ਵਧੀਆ ਪੇਰੈਂਟ ਹੋ, ਜਦੋਂ ਉਹਨੇ ਕੁਛ ਹੋਰ ਲੈਣਾ ਹੋਵੇ ਤਾਂ ਤੁਸੀਂ ਨਹੀਂ ਦਿੰਦੇ, ਫਿਰ ਤੁਸੀਂ ਤੁਹਾਨੂੰ ਕਹਿ ਦਿੰਦਾ ਤੁਸੀਂ ਪੰਜਾਬੀ ਹੋ, ਤੁਹਾਨੂੰ ਪਤਾ ਹੀ ਨਹੀਂ ਗਾ ਤੁਸੀਂ ਕਨੇਡਾ 'ਚ ਕਿਵੇਂ, ਤੁਹਾਨੂੰ ਬੱਚੇ ਨਹੀਂ ਪਾਲਣੇ ਆਉਂਦੇ, ਤੁਸੀਂ ਮੈਨੂੰ ਫਲਾਣੇ 'ਚ ਮੇਰੇ ਦੋਸਤ ਨੇ ਤਾਂ ਮਤਲਬ ਕਿ $500 ਦੇ ਬੂਟ ਰੱਖੇ ਆ, ਤੁਸੀਂ ਤਾਂ ਮੈਨੂੰ ਹਜੇ 200 ਦੇ ਹੀ ਲੈ ਕੇ ਦਿੰਦੇ ਹੋ, ਤੁਸੀਂ ਕੀ ਕਰਦੇ ਹੋ, ਤੁਸੀਂ ਫਲਾਣਾ ਇਹ ਵੋ, ਉਹ ਫਿਰ ਇੱਕ ਲੰਬਾ ਲੈਕਚਰ ਤੁਹਾਨੂੰ ਦਿੰਦਾ। ਸੋ ਇਹਦਾ ਮਤਲਬ ਆ ਕਿ ਆਹ ਜਿਹੜੀਆਂ ਤਿੰਨ ਅਪਰੋਚਿਜ਼ ਆ ਇਹ ਡਿਟਰਮਿਨ ਕਰਦੀਆਂ ਕਿ ਆਪਣੇ ਬੱਚੇ ਦੀਆਂ ਪਰਸਨੈਲਿਟੀ ਕਿਵੇਂ ਹੁੰਦੀ ਆ। ਔਰ ਹੁਣ ਡਿਪੈਂਡ ਕਰਦਾ ਕਿ ਜੇ ਤੁਹਾਡੀ ਹਸਬੈਂਡ ਵਾਈਫ ਦੀ ਇੱਥੇ ਬਣਦੀ ਨਹੀਂ ਔਰ ਤੁਸੀਂ ਉਹਨਾਂ ਨੂੰ ਬੜੇ ਲਾਡ ਚਾਅ ਨਾਲ ਪਾਲਿਆ ਤਾਂ ਫਿਰ ਤੁਹਾਡਾ ਬੱਚਾ ਵਿਗੜੂਗਾ, ਕਿਉਂਕਿ ਤੁਸੀਂ ਉਹਨੂੰ ਜ਼ਰੂਰਤ ਨਾਲ ਉਹ ਜ਼ਿਆਦਾ ਦੇਤਾ ਅਤੇ ਉਹ ਉੱਥੇ ਤੋਂ ਸਾਂਭਿਆ ਨਹੀਂ ਗਿਆ। ਜਦੋਂ ਕੋਈ ਮਾਪਾ ਬਹੁਤ ਜ਼ਿਆਦਾ ਬੱਚੇ ਨੂੰ ਦਿੰਦਾ, ਚਾਹੇ ਉਹਨੂੰ ਟੋਇਜ਼ ਦਿੰਦਾ, ਚਾਹੇ ਉਹਨੂੰ ਪੈਸੇ ਦਿੰਦਾ, ਚਾਹੇ ਉਹਨੂੰ ਰੋਟੀ ਬਣਾ ਕੇ ਦਿੰਦਾ, ਚਾਹੇ ਉਹਨੂੰ ਬ੍ਰੈਕਫਾਸਟ ਦਿੰਦਾ, ਚਾਹੇ ਉਹਨੂੰ ਕੱਪੜੇ ਲੈ ਕੇ ਦਿੰਦਾ, ਚਾਹੇ ਉਹਦੇ ਕੋਲ ਸੈੱਲਫੋਨ ਆ, ਜੇ ਉਹਨੂੰ ਸਾਰਾ ਕੁਛ ਹੀ ਮਿਲੀ ਜਾਂਦਾ ਔਰ ਉਹਨੂੰ ਇੱਕ ਸੈਂਟ ਵੀ ਮਿਹਨਤ ਨਹੀਂ ਕਰਨੀ ਪੈਂਦੀ, ਫਿਰ ਉਹਨੇ ਵਿਗੜਨਾ, ਬੱਚੇ ਨੇ ਫਿਰ ਉਹ ਵਿਗੜੂਗਾ। ਇਸ ਕਰਕੇ ਬਹੁਤ ਇੰਪੋਰਟੈਂਟ ਆ ਕਿ ਤੁਸੀਂ ਹਰ ਇੱਕ ਬੱਚੇ ਨੂੰ ਇੱਕ ਸੀਮਾ 'ਚ ਰੱਖਣਾ ਪੈਂਦਾ, ਆਹ ਜਿਹੜੀ ਬਾਉਂਡਰੀ ਆ ਇੱਕ ਇਸ ਬਾਉਂਡਰੀ ਦੇ ਵਿੱਚ ਰੱਖਣਾ ਪੈਂਦਾ, ਇੱਧਰ ਨਾ ਤੁਰਿਆ ਫਿਰੇ ਬੱਚਾ। ਹੁਣ ਜੇ ਆਪਾਂ ਉਹਦੇ ਤੋਂ ਕੰਮ ਹੀ ਨਹੀਂ ਕਰਾਉਂਦੇ ਤਾਂ ਦੈਟ ਮੀਨਸ ਉਹਨੂੰ ਜ਼ਿੰਮੇਵਾਰੀ ਦਾ ਅਹਿਸਾਸ ਹੀ ਨਹੀਂ ਹੋਣਾ, ਉਹਨੂੰ ਪਤਾ ਹੀ ਨਹੀਂ ਹੋਣਾ ਕਿੰਨੇ ਦੀ ਚੀਜ਼ ਆਉਂਦੀ ਆ, ਕਿੰਨੀ ਮਿਹਨਤ ਨਾਲ ਤੁਸੀਂ ਸਵੇਰੇ ਉੱਠ ਕੇ ਕੰਮ 'ਤੇ ਜਾਂਦੇ ਹੋ, ਕਿੰਨੀ ਮਿਹਨਤ ਨਾਲ ਕਰ ਰਹੇ ਹੋ, ਉਹਨੂੰ ਤਾਂ ਕੋਈ ਕਨਸੈਪਟ ਨਹੀਂ ਵਿਚਾਰੇ ਨੂੰ ਪਤਾ, ਕਿਉਂਕਿ ਉਹ ਕਿਹੜਾ ਉੱਠਿਆ, ਤੁਸੀਂ ਉਠਾਇਆ ਨਹੀਂ ਉਹਨੂੰ ਕਦੇ। ਤੁਸੀਂ ਤਾਂ ਇਹ ਵੀ ਕਰਦੇ ਹੋ ਕਿ ਜਦੋਂ ਉਹਨੇ ਸਕੂਲ ਜਾਣਾ ਹੁੰਦਾ ਤੁਸੀਂ ਉਠਾਉਂਦੇ ਹੋ ਬੱਚੇ ਨੂੰ, ਉਹ ਆਪ ਤਾਂ ਉੱਠਦਾ ਹੀ ਨਹੀਂ, ਕਿਉਂ ਉਠਾਉਂਦੇ ਹੋ ਤੁਸੀਂ? ਤੁਸੀਂ ਕਿਉਂਕਿ ਉਹਦੀ ਆਦਤ ਖਰਾਬ ਕੀਤੀ ਹੋਈ ਆ, ਉਹ ਤਾਂ ਜ਼ਿੰਮੇਵਾਰੀ ਚੱਕ ਹੀ ਨਹੀਂ ਰਿਹਾ, ਜ਼ਿੰਮੇਵਾਰੀ ਤਾਂ ਤੁਸੀਂ ਚੱਕੀ ਹੋਈ ਆ, ਜਾਣਾ ਤਾਂ ਉਹਨੂੰ ਚਾਹੀਦਾ ਸੀ, ਫਿਕਰ ਤਾਂ ਉਹਨੂੰ ਹੋਣਾ ਚਾਹੀਦਾ ਸੀ, ਨੀਂਦ ਤਾਂ ਉਹਦੀ ਟੁੱਟਣੀ ਚਾਹੀਦੀ ਆ ਸਵੇਰੇ ਵੀ ਮੈਂ ਸਕੂਲ ਜਾਣਾ, ਉਹ ਤਾਂ ਤੁਸੀਂ ਤੋੜੀ ਨਹੀਂ, ਹੁਣ ਤਾਂ ਫਿਕਰ ਨਹੀਂ ਸਕੂਲ ਜਾਣ ਦਾ, ਉਹ ਤਾਂ ਸੁੱਤਾ ਪਿਆ ਹੈ ਨਾ ਆਰਾਮ ਨਾਲ, ਤੁਸੀਂ ਜਾ ਕੇ ਕਹਿੰਦੇ ਹੋ ਉੱਠ, ਰਿਸਪੋਂਸੀਬਿਲਟੀ ਲੈਣੀ ਆ। ਇਹ ਇੱਕ ਤਾਂ ਬਹੁਤ ਇੰਪੋਰਟੈਂਟ ਆ ਕਿ ਉਹ ਜ਼ਿੰਮੇਵਾਰੀ ਚੱਕੇ, 2 ਸਾਲ ਦਾ ਬੱਚਾ ਵੀ ਜ਼ਿੰਮੇਵਾਰੀ ਚੱਕੇ, ਜਿੰਨੀ ਕੁ ਉਹਦੀ ਰਿਸਪੋਂਸੀਬਿਲਟੀ, ਉਹਦੀ ਰਿਸਪੋਂਸੀਬਿਲਟੀ ਆ 2 ਸਾਲ ਦੇ ਬੱਚੇ ਦੀ ਕਿ ਉਹ ਟੋਏ ਚੱਕ ਕੇ ਵਾਪਸ ਪਾ ਦੇ ਟੋਕਰੀ 'ਚ ਆਇਆ ਕਰਕੇ, ਉਹਨੂੰ ਤੁਸੀਂ ਸਿਖਾ ਸਕਦੇ ਹੋ ਵੀ ਟੋਇਜ਼ ਪਾ ਅਤੇ ਉਹ ਪਾ ਲੂਗਾ, ਜੇ ਆਪਾਂ ਨੇ ਨਹੀਂ ਸਿਖਾਇਆ ਫਿਰ ਜਦੋਂ 5 ਸਾਲ ਦਾ ਹੋਇਆ ਫਿਰ ਨਹੀਂ ਉਹਨੇ ਪਾਉਣੇ, ਫਿਰ ਉਹ ਕਹੂਗਾ ਤੁਸੀਂ ਪਾਓ, ਕਿਉਂਕਿ ਪਹਿਲਾਂ 2 ਸਾਲ 2 ਸਾਲ ਦੇ ਬੱਚੇ ਨੂੰ ਨਹੀਂ ਸਿਖਾਇਆ ਵੀ ਟੋਇਜ਼ ਚੱਕ ਕੇ ਵਾਪਸ ਪਾ ਟੋਕਰੀ 'ਚ। ਜੇ ਆਪਾਂ 2, 3, 4 ਸਾਲ ਦੇ ਬੱਚੇ ਨੂੰ ਨਹੀਂ ਕਿਹਾ ਵੀ ਤੂੰ ਆਪਣੀਆਂ ਕਿਤਾਬਾਂ ਚੱਕ ਕੇ ਐਂ ਇਕੱਠੀਆਂ ਕਰਕੇ ਨਾਈਸਲੀ ਉਸ ਜਗ੍ਹਾ 'ਤੇ ਰੱਖਣੀਆਂ, ਅਤੇ ਜਦੋਂ ਤੁਸੀਂ 5, 6 ਸਾਲ ਦਾ ਹੋ ਗਿਆ ਫਿਰ ਉਹਨੇ ਨਹੀਂ ਰੱਖਣੀਆਂ, ਕਿਉਂਕਿ ਤਾਂ ਉਹਨੇ ਪਹਿਲੇ ਸਾਲਾਂ 'ਚ ਉਹਨੂੰ ਸਿਖਾਇਆ ਹੀ ਨਹੀਂ ਆਪਾਂ। ਦੂਜੀ ਚੀਜ਼ ਜਿਹੜੀ ਇੰਪੋਰਟੈਂਟ ਆ ਬੱਚੇ ਦੀ ਲਾਈਫ ਦੇ ਵਿੱਚ, ਏਜ ਡਜ਼ ਨਾਟ ਮੈਟਰ, ਉਹ ਹੈਗਾ ਡਿਸਿਪਲਿਨ। ਡਿਸਿਪਲਿਨ ਤੋਂ ਭਾਵ ਹੈਗਾ ਕਿ ਕਦੋਂ ਉੱਠਦਾ ਅਤੇ ਕਦੋਂ ਸੌਂਦਾ, ਔਰ ਸਾਰਿਆਂ ਨਾਲੋਂ ਜ਼ਿਆਦਾ ਮਾਪੇ ਉਦੋਂ ਦੁਖੀ ਹੁੰਦੇ ਆ ਜਦੋਂ ਬੱਚੇ ਦਾ ਡਿਸਿਪਲਿਨ ਨਹੀਂ ਗਾ, ਉਹਨੂੰ ਇਹ ਹੀ ਨਹੀਂ ਪਤਾ ਉਹਨੇ ਕਦੋਂ ਸੌਣਾ ਅਤੇ ਕਦੋਂ ਉਹਨੇ ਉੱਠਣਾ, ਉਦੋਂ ਮਾਪਾ ਫਿਰ ਤੜਫਦਾ, ਕਿਉਂਕਿ ਮਾਪੇ ਨੂੰ ਪਤਾ ਵੀ ਇਹਦੀ ਉਮਰ ਵੱਧਦੀ ਜਾਂਦੀ ਆ ਅਤੇ ਇਹ ਤਾਂ ਸਵੇਰੇ ਉੱਠ ਕੇ ਸਕੂਲ ਨਹੀਂ ਜਾ ਸਕਦਾ, ਕਰੂ ਕੀ ਜ਼ਿੰਦਗੀ 'ਚ। ਫਿਰ ਜਦੋਂ ਮਾਪਾ ਤੜਫਦਾ ਤਾਂ ਫਿਰ ਮਾਪੇ ਦੇ ਜਿਹੜੇ ਲਫਜ਼ ਆ ਉਹ ਸਖਤ ਹੋ ਜਾਂਦੇ ਆ,
ਜਦੋਂ ਸਖਤ ਹੋ ਜਾਂਦੇ ਆ ਤਾਂ ਮੁੰਡਾ ਅਤੇ ਕੁੜੀ ਅੱਗਿਓਂ ਲੜ ਪੈਂਦਾ ਮਾਪਿਆਂ ਨਾਲ, ਜਦੋਂ ਮਾਪਿਆਂ ਨਾਲ ਲੜ ਪੈਂਦਾ ਤਾਂ ਫਿਰ ਉਹਨਾਂ ਦਾ ਰਿਸ਼ਤਾ ਖਰਾਬ ਹੁੰਦਾ, ਜਦੋਂ ਉਹਨਾਂ ਦਾ ਰਿਸ਼ਤਾ ਖਰਾਬ ਹੁੰਦਾ ਤਾਂ ਫਿਰ ਉਹ ਬੱਚਾ ਕਿਉਂਕਿ ਉਹਦੇ ਤੋਂ ਸਾਂਭ ਨਹੀਂ ਹੁੰਦਾ ਗੁੱਸਾ, ਅਤੇ ਉਹ ਮਾਪਿਆਂ ਨੂੰ ਗਾਲਾਂ ਕੱਢਦਾ ਜਾਂ ਕੰਧਾਂ 'ਚ ਮੁੱਕੇ ਮਾਰਦਾ। ਡਿਸਿਪਲਿਨ ਬਹੁਤ ਜ਼ਰੂਰੀ ਆ, ਉਹਨੇ ਕਦੋਂ ਖਾਣਾ, ਕਿੰਨਾ ਖਾਣਾ, ਕੀ ਖਾਣਾ। ਤੀਜੀ ਚੀਜ਼ ਆ ਸਕਿੱਲਸ ਦੀ ਗੱਲ ਕਰਦੇ ਹਾਂ, ਉਹਦੇ 'ਚ ਕੇਪੇਬਿਲਿਟੀ ਹੋਣੀ ਚਾਹੀਦੀ ਆ। ਕੀ ਉਹ ਨੋ ਐਕਸੈਪਟ ਕਰਦਾ ਬੱਚਾ? ਬਹੁਤ ਸਾਰੇ ਬੱਚੇ ਐਸੇ ਆ ਜਿਹੜੇ ਨੋ ਹੀ ਨਹੀਂ ਲੈ ਸਕਦੇ ਮਾਪਿਆਂ ਦੇ। ਬੱਚਾ ਆਇਆ ਫਾਦਰ ਨੂੰ ਕਹਿੰਦਾ ਜਾਂ ਮਦਰ ਨੂੰ ਕਹਿੰਦਾ ਵੀ ਮੈਂ $250 ਦੇ ਸ਼ੂ ਲੈਣੇ ਆ। ਫਾਦਰ ਕਹਿੰਦਾ ਨਹੀਂ, ਤੈਨੂੰ $250 ਦੇ ਸ਼ੂ ਨਹੀਂ ਮਿਲਣੇ, ਤੈਨੂੰ ਮੈਂ ਲਾਸਟ ਟਾਈਮ $150 ਦੇ ਲੈ ਕੇ ਦਿੱਤੇ ਸੀ, ਤੀਜੇ ਦਿਨ ਤੇਰੇ ਸ਼ੂ ਸਕੂਲ ਗਿਆ ਸੀ ਤਾਂ ਵਾਪਸ ਨਹੀਂ ਸੀ ਆਏ, ਸੋਰੀ ਤੂੰ ਹਜੇ ਕੁਛ ਨਹੀਂ ਲਰਨ ਕੀਤਾ ਅਤੇ ਤੂੰ ਹਜੇ ਆਪਣੀ ਪਿੱਛੇ ਜੇ ਬੁੱਕ ਗੁਆ ਕੇ ਹਟਿਆ, ਆਈ ਐਮ ਨੋਟ ਸਪੈਂਡਿੰਗ $500 ਅਤੇ ਤੈਨੂੰ ਕੋਈ ਨਹੀਂ ਮਿਲਣੇ ਤੈਨੂੰ ਸ਼ੂਜ਼। ਹੁਣ ਉਹ ਬੱਚਾ ਉੱਚੀ ਬੋਲਦਾ, ਰੋਂਦਾ, ਕੁਰਲਾਉਂਦਾ, ਜ਼ਮੀਨ 'ਤੇ ਲਿਟ ਗਿਆ, ਲੱਤਾਂ ਮਾਰਦਾ, ਮਾਂ ਕੋਲ ਜਾਂਦਾ, ਦਾਦੇ ਕੋਲ ਜਾਂਦਾ, ਨਾਨੇ ਕੋਲ ਜਾਂਦਾ, ਹੋਰ ਗੁਆਂਢੀਆਂ ਕੋਲ ਜਾਂਦਾ, ਖੂਬ ਚੀਕਾਂ ਮਾਰਦਾ, ਉੱਤੋਂ ਨੋਈ ਨਹੀਂ ਲੈ ਹੁੰਦੀ। ਉਹ ਇੰਨਾ ਜ਼ਿਆਦਾ ਘਰ 'ਚ ਕਲੇਸ਼ ਕਰਦਾ ਕਿ ਘਰ ਦਾ ਇੱਕ ਬੰਦਾ ਟੁੱਟ ਜਾਂਦਾ ਅਤੇ ਉਹਨੂੰ ਕਹਿੰਦਾ ਚਲੋ ਇਹਨੂੰ ਲਿਆ ਦਿਉ, 500 ਦਾ ਨਹੀਂ 400 ਦਾ ਹੀ ਲਿਆ ਦਿਉ। ਹੁੰਦਾ ਇਹ ਆਪਣੇ ਘਰਾਂ 'ਚ? ਬੱਚਾ ਵਿਗੜ ਗਿਆ। ਇਹਦਾ ਮਤਲਬ ਤੁਸੀਂ ਬੱਚੇ ਨੂੰ ਨੋ ਉਹਦੀ ਤੋੜ ਨਹੀਂ ਸਕੇ, ਉਹ ਹੁਣ ਮਨਾਊਗਾ ਤੁਹਾਨੂੰ, ਹੁਣ ਉਹ ਸਾਰੀ ਉਮਰ ਦੁਖੀ ਰਹੂਗਾ ਅਤੇ ਦੂਜਿਆਂ ਨੂੰ ਵੀ ਦੁਖੀ ਕਰੂਗਾ। ਪਹਿਲਾਂ ਉਹਨੇ ਆਪਣੇ ਮਾਂ ਪਿਓ ਨੂੰ ਦੁਖੀ ਕਰਨਾ, ਫਿਰ ਉਹ ਆਪਣੀ ਵਾਈਫ ਨੂੰ ਦੁਖੀ ਕਰੂਗਾ ਜਾਂ ਹਸਬੈਂਡ ਨੂੰ ਦੁਖੀ ਕਰੂਗੀ। ਉਹ ਤਾਂ ਨੋ ਨਹੀਂ ਲਏ ਹੁੰਦੇ, ਉਹਦੀ ਪਰਸਨੈਲਿਟੀ ਬਣ ਗਈ, ਉਹਨੇ ਨੋ ਲੈਣੀ ਨਹੀਂ। ਹਸਬੈਂਡ ਨੇ ਵਾਈਫ ਨੂੰ ਕਹਿਣਾ ਅਤੇ ਉਹਦੇ ਤੋਂ ਨੋ ਨਹੀਂ ਲੈ ਹੁੰਦੀ, ਉਹਨੇ ਲੜ ਪੈਣਾ। ਅਤੇ ਜਾਂ ਵਾਈਫ ਨੇ ਕਹਿਣਾ ਨੋ ਅਤੇ ਹਸਬੈਂਡ ਤੋਂ ਨਹੀਂ ਲੈ ਹੁੰਦਾ ਕਿਉਂਕਿ ਉਹਨੇ ਕਦੇ ਲਿੱਤੀ ਨਹੀਂ, ਉਹਨਾਂ ਦੀ ਫਿਰ ਲੜਾਈ ਹੋਊਗੀ, ਡਿਵੋਰਸ ਹੋਊਗਾ ਕਿਉਂਕਿ ਨੋ ਨਹੀਂ ਹੋਇਆ। ਆਪਾਂ ਨੂੰ ਪਤਾ ਨਹੀਂ, ਆਪਾਂ ਨੇ ਡਿਸਿਪਲਿਨ ਨਹੀਂ ਕੀਤਾ। ਚੌਥੀ ਚੀਜ਼ ਬੱਚੇ 'ਚ ਪੈਦਾ ਕਰਨੀ ਆ ਉਹ ਹੈਗੀ ਆ ਬੱਚਾ ਆਪਣੀ ਸੈਲਫ ਮੈਨੇਜਮੈਂਟ ਕਰੇ। ਆਪਣੇ ਆਪ ਆਪਣਾ ਰੈਗੂਲੇਟ ਕਰੇ, ਉਹਨੂੰ ਪਤਾ ਹੋਵੇ ਮੈਂ ਟਾਈਮ ਕਿਵੇਂ ਮੈਨੇਜ ਕਰਨਾ, ਉਹ ਰੈਗੂਲੇਟ ਕਰੇ। ਮੇਰੇ ਕੋਲ ਸਕੂਲ ਤੋਂ ਆਉਣ ਤੋਂ ਬਾਅਦ ਰਾਤ ਨੂੰ ਸੌਣ ਤੱਕ ਮੇਰੇ ਕੋਲ 5 ਘੰਟੇ ਹੁੰਦੇ ਆ, ਉਹ 5 ਘੰਟਿਆਂ 'ਚ ਉਹਨੇ ਕੀ ਕਰਨਾ ਉਹਨੂੰ ਪਤਾ ਹੋਵੇ, ਉਹ ਮੈਨੇਜ ਕਰੇ ਉਹਨਾਂ 5 ਘੰਟਿਆਂ ਨੂੰ। ਇਹ ਨਹੀਂ ਉਹਦੇ 'ਚੋਂ 4 ਘੰਟੇ ਅਤੇ 45 ਮਿੰਟ ਉਹ ਟੀ ਵੀ ਦੇਖਦਾ ਰਿਹਾ ਅਤੇ ਮਗਰੋਂ 15 ਮਿੰਟ ਉਹਨੇ ਕਿਤਾਬ ਜੀ ਚੱਕੀ ਅਤੇ ਬਸ ਮੁੜ ਕੇ ਬੰਦ ਕਰਤੀ। ਉਹਨੂੰ ਮੈਨੇਜ ਕਰਨਾ, ਉਹਦੀ ਮੈਨੇਜਮੈਂਟ ਚਾਹੀਦੀ ਆ ਸੈਲਫ। ਇਹ ਨਹੀਂ ਕਿ ਤੁਸੀਂ ਉਹਨੂੰ ਕਹੋ ਵੀ ਤੂੰ ਹੁਣ 3 ਘੰਟੇ ਹੋ ਗਏ ਟੀ ਵੀ ਦੇਖਦੇ ਨੂੰ, ਕੀ ਕਰੀ ਜਾਂਦਾ ਤੂੰ, ਹੁਣ ਤੂੰ ਪੜ੍ਹ ਲਾ ਥੋੜ੍ਹਾ ਜਿਹਾ। ਦੈਟਸ ਨੋਟ ਸੈਲਫ ਮੈਨੇਜਮੈਂਟ, ਉਹਨੇ ਆਪ ਤਾਂ ਕੁਛ ਕੀਤਾ ਹੀ ਨਹੀਂ, ਉਹਦੇ ਤਾਂ ਔੜਿਆ ਹੀ ਨਹੀਂ, ਉਹਨੂੰ ਤਾਂ ਦਿਮਾਗ 'ਚ ਆਇਆ ਹੀ ਨਹੀਂਗਾ ਵੀ ਮੈਂ ਪੜ੍ਹਨਾ ਵੀ ਆ। ਹੁਣ ਕਿਉਂਕਿ ਤੁਸੀਂ ਉਹਦੀ ਸੈਲਫ ਮੈਨੇਜਮੈਂਟ ਨਹੀਂ ਤੁਸੀਂ ਸਿਖਾਈ ਉਹਨੂੰ, ਹੁਣ ਤੁਹਾਨੂੰ ਉਹ ਦੁਖੀ ਕਰੂਗਾ ਰੱਜ ਕੇ, ਕਿਉਂਕਿ ਉਹਨੂੰ ਕੌਨਸੈਪਟ ਹੀ ਨਹੀਂ ਗਾ। ਜੇ ਉਹਦਾ ਮੂਡ ਖੁਸ਼ ਹੋਇਆ ਤਾਂ ਉਹ ਹੱਸੀ ਜਾਊਗਾ, ਜੇ ਉਹਦਾ ਮੂਡ ਖੁਸ਼ ਹੋਇਆ ਤਾਂ ਉਹਨੇ ਆਪਣੇ ਬੈੱਡਰੂਮ ਨੂੰ ਚਮਕਾ ਦੇਣਾ, ਜੇ ਉਹ ਖੁਸ਼ ਹੋਇਆ ਤਾਂ ਉਹਨੇ ਵਾਸ਼ਰੂਮ ਵੀ ਸਾਫ਼ ਕਰ ਦੇਣਾ, ਜੇ ਉਹ ਖੁਸ਼ ਹੋਇਆ ਉਹਨੇ ਘਾਹ ਵੀ ਕੱਟ ਦੇਣਾ। ਪਰ ਜੇ ਉਹ ਨਾ ਖੁਸ਼ ਹੋਇਆ ਤਾਂ ਫਿਰ ਉਹਨੇ 6 ਮਹੀਨੇ ਹੱਥ ਨਹੀਂ ਲਾਉਣਾ ਆਪਣੇ ਵਾਸ਼ਰੂਮ ਨੂੰ। ਆਪਣੇ ਬੈੱਡਰੂਮ 'ਚ ਕੱਪੜਿਆਂ ਦੇ ਢੇਰ ਲੱਗ ਜਾਣਗੇ ਫਰਸ਼ 'ਤੇ, ਉਹਨੇ ਚੱਕਣੇ ਨਹੀਂ ਕਿਉਂਕਿ ਉਹਦਾ ਜੀ ਨਹੀਂ ਕਰਦਾ, ਮੈਨੇਜਮੈਂਟ ਦਾ ਕੋਈ ਕੰਸਰਨ ਨਹੀਂ ਉਹਨੂੰ। ਤੁਸੀਂ ਕਹੋਗੇ ਵੀ ਉਹ ਤੇਰਾ ਯਾਰ ਤੂੰ, ਤੇਰਾ ਤਾਂ ਕੱਪੜਾ ਹੀ ਨਹੀਂ ਕੋਈ ਲੱਭਦਾ, ਉਹ ਕਹੋ ਲੀਵ ਮੀ ਅਲੋਨ, ਬਾਹਰ ਨਿਕਲੋ ਮੇਰੇ ਕਮਰੇ 'ਚੋਂ, ਡੋਂਟ ਬਾਦਰ ਮੀ, ਕਿਉਂਕਿ ਮੈਨੇਜਮੈਂਟ ਨਹੀਂ, ਤੁਸੀਂ ਸਿਖਾਈ ਨਹੀਂ ਉਹਨੂੰ ਵੀ ਮੈਨੇਜ ਕਰਨਾ। ਉਹ ਮੂਡ 'ਤੇ ਡਿਪੈਂਡ ਕਰਦਾ, ਜੇ ਉਹਦਾ ਮੂਡ ਆ ਵੀ ਮੈਂ ਸਕਾਰਬਰੋ ਚੱਲਿਆ, ਫਿਰ ਭਾਵਾਂ ਬਲੇਜ਼ਰਡ ਆਇਆ ਹੋਵੇ ਉਹ ਸਕਾਰਬਰੋ ਜਾਊਗਾ। ਤੁਸੀਂ ਉਹਨੂੰ 1,000 ਜ਼ੋਰ ਲਾ ਲਓ ਵੀ ਪੁੱਤ ਨਾ ਜਾ, ਕਾਰ ਤਿਲਕ ਜੂ, ਬਲੇਜ਼ਰਡ ਆਇਆ ਹੋਇਆ, ਆਹ ਦੇਖ ਟੀ ਵੀ 'ਤੇ ਵਾਰਨਿੰਗ ਆਉਂਦੀ ਆ, ਤੂੰ ਬੇਟੇ ਤੂੰ ਕਹਿਣਾ ਮੰਨ ਲਾ, ਤੂੰ ਆਪਣੇ ਫਰੈਂਡ ਨੂੰ ਫੋਨ ਕਰ ਦੇ ਵੀ ਨਹੀਂ ਆਉਣਾ, ਹੁਣ ਉਹਨੇ ਤੁਹਾਡੀ ਗੱਲ ਨਹੀਂ ਮੰਨਣੀ ਕਿਉਂਕਿ ਤੁਸੀਂ ਉਹਨੂੰ ਸੈਲਫ ਮੈਨੇਜਮੈਂਟ ਨਹੀਂ ਸਿਖਾਈ, ਉਹ ਤੋਂ ਨੋ ਲਈ ਨਹੀਂ ਹੁੰਦੀ ਤੁਹਾਡੀ। ਔਰ 99% ਦੁਨੀਆ ਤੋਂ ਨੋ ਨਹੀਂ ਲੈ ਹੁੰਦੀ, ਅੱਜ ਕੱਲ੍ਹ ਨੋ ਨਹੀਂ ਲੈ ਹੁੰਦੀ।
ਗੁਰੂ ਨਾਨਕ ਕਹਿੰਦਾ ਵੀ ਇੱਕ ਕੁਆਲਿਟੀ ਜਿਹੜੀ ਆਪਾਂ ਨੂੰ ਇਨਸਾਨ ਬਣਾਉਂਦੀ ਆ ਉਹ ਹੈਗੀ ਆ ਪੇਸ਼ੈਂਸ। ਜੇ ਇਹ ਇਨਸਾਨ ਦੇ ਵਿੱਚ ਹੈ ਨਹੀਂ ਔਰ ਤੁਸੀਂ ਡਿਵੈਲਪ ਨਹੀਂ ਕੀਤੀ ਫਿਰ ਆਦਮੀ ਨਹੀਂ ਗਏ, ਆਪਾਂ ਇਨਸਾਨ ਨਹੀਂ ਗਏ, ਪਸ਼ੂ ਹਾਂ। ਔਰ ਤੁਸੀਂ ਮੈਨੂੰ ਦੱਸੋ ਵੀ ਬੱਚਿਆਂ 'ਚ ਕਿੰਨੀ ਕੁ ਪੇਸ਼ੈਂਸ, ਅੱਜ ਦੇ ਸੋਸਾਇਟੀ 'ਚ ਪੇਸ਼ੈਂਸ ਖਤਮ ਹੋ ਗਈ। ਕੋਈ ਜ਼ਮਾਨਾ ਹੁੰਦਾ ਸੀਗਾ ਜਦੋਂ ਟਿਮ ਹੋਲਟਨਸ ਨਹੀਂ ਸੀ ਹੁੰਦੇ, ਆਪਾਂ ਨੂੰ ਜਦੋਂ ਪਿਆਸ ਲੱਗਦੀ ਸੀ ਜਾਂ ਆਪਾਂ ਨੂੰ ਕੌਫੀ ਪੀਣ ਦਾ ਜਾਂ ਚਾਹ ਪੀਣ ਦਾ ਜ਼ਿਕਰ ਹੁੰਦਾ ਸੀ ਇੰਡੀਆ 'ਚ, ਜਿਹੜੇ ਵੀ ਇੰਡੀਆ ਤੋਂ ਆਏ ਆ ਜਾਂ ਇੱਥੇ ਬਹੁਤ ਪਹਿਲਾਂ ਦੇ ਆਏ ਆ, ਘਰ ਜਾ ਕੇ ਚਾਹ ਬਣਾਉਂਦੇ ਸੀ ਤਾਂ ਜਿੰਨ ਹੁਣ ਜਦੋਂ ਹੀ ਤੁਹਾਡੇ ਦਿਮਾਗ ਦੇ ਵਿੱਚ ਖਿਆਲ ਆਉਂਦਾ ਤੁਸੀਂ ਜਦੇ ਦੇਖਣ ਲੱਗ ਜਾਂਦੇ ਵੀ ਟਿਮ ਹੋਲਟਨ ਕਿੱਥੇ ਕਾ ਟਿਮ ਹੋਲਟਨ ਡਰਾਈਵ ਥਰੂ ਹੀ ਲੈ ਲੈਂਦੇ ਹਾਂ। ਪੇਸ਼ੈਂਸ ਹੀ ਹੈ ਨਹੀਂ ਕਿ ਵੀ ਘਰ ਵੀ ਪਹੁੰਚਾਂਗੇ। ਔਰ ਮੇਰੀ ਡਾਕਟਰ ਨਾਲ ਅਕਸਰ ਹੁੰਦਾ ਔਰ ਮੈਂ ਉਹਨੂੰ ਕਿੰਨੀ ਵਾਰੀ ਕਿਹਾ, ਮੈਂ ਕਿਹਾ ਬੇਟੇ ਤੂੰ ਆਪਣੀ ਪੇਸ਼ੈਂਸ ਨਹੀਂ ਡਿਵੈਲਪ ਕਰਦੀ। ਕਹਿੰਦੀ ਡੈਡ ਆਈ ਨੋ, ਕਹਿੰਦੀ ਪਰ ਜਦੋਂ ਕਹਿੰਦੀ ਮੈਨੂੰ ਉਹ ਤਲਬ ਜੀ ਉੱਠਦੀ ਆ, ਸਾਡੇ ਬਿਲਕੁਲ ਘਰ ਦੇ ਨਾਲ 5 ਮਿੰਟ ਦਾ ਵੀ ਨਹੀਂ, ਮੇਰਾ ਖਿਆਲ 'ਚ 3 ਮਿੰਟ ਦਾ ਵਾਕਿੰਗ ਡਿਸਟੈਂਸ 'ਤੇ ਟਿਮ ਹੋਲਟਨ ਆ। ਕਈ ਵਾਰੀ ਉਹ ਟੋਰੋਂਟੋ ਤੋਂ ਕਿਤੋਂ ਸਕਾਰਬਰੋ ਤੋਂ ਜਦੋਂ ਫਿਲਮ ਸ਼ੂਟਿੰਗ ਕਰਕੇ ਆਉਂਦੀ ਆ ਤਾਂ ਵਾਪਸ ਆਉਂਦੀ ਆ ਤਾਂ ਉਹਨੇ ਘਰ ਦੇ ਕੋਲੋਂ ਆ ਕੇ ਉਹਨੇ ਟਿਮ ਹੋਲਟਨ ਲੈ ਲੈਣਾ, ਫਿਰ ਚੱਕੀ ਆਊਗੀ ਘਰ। ਫਿਰ ਜਦੋਂ ਮੈਨੂੰ ਦੇਖ ਲੈਂਦੀ ਆ ਕਹਿੰਦੀ ਡੈਡ ਸੌਰੀ ਆਈ ਜਸਟ ਕੁਡਨਟ ਰਿਜ਼ਿਸਟ। ਪੇਸ਼ੈਂਸ ਡਿਵੈਲਪ ਕਰਨੀ ਬੜੀ ਇੰਪੋਰਟੈਂਟ ਆ ਬੱਚੇ 'ਚ। ਆਹ ਕ੍ਰਾਈਟੀਰੀਆ ਕੋਈ ਉਮਰ ਦਾ ਤਕਾਜ਼ਾ ਨਹੀਂ। ਤੁਸੀਂ ਇਹ ਨਹੀਂ ਮੈਨੂੰ ਕਹਿ ਸਕਦੇ ਵੀ ਮੇਰਾ ਮੁੰਡਾ ਤਾਂ 24 ਸਾਲ ਦਾ ਅਤੇ ਉਹਦਾ ਹੁਣ ਕੀ ਕਰੀਏ ਉਹਦੀ ਪੇਸ਼ੈਂਸ ਡਿਵੈਲਪ ਕਰੋ, ਉਹਦੇ ਨਾਲ ਗੱਲ ਕਰੋ ਵੀ ਪੇਸ਼ੈਂਸ ਕਰ ਪੁੱਤ, ਕਰਿਆ ਕਰ, ਨਹੀਂ ਕਰ ਪਛਤਾਏਗਾ। ਤੁਸੀਂ ਵੀ ਪੇਸ਼ੈਂਸ ਡਿਵੈਲਪ ਕਰੋ, ਤੁਹਾਡੇ 'ਚ ਵੀ ਪੇਸ਼ੈਂਸ ਹੈ ਨਹੀਂ ਗੀ। ਪੇਸ਼ੈਂਸ ਡਿਵੈਲਪ ਕਰਨੀ, ਇਹ ਗੁਰੂ ਨਾਨਕ ਬਹੁਤ ਵਧੀਆ ਲਿਖਦਾ ਜਪਜੀ ਸਾਹਿਬ 'ਚ ਪੇਸ਼ੈਂਸ, ਸਬਰ ਦੇ ਉੱਤੇ। ਸਬਰ ਕੀ ਚੀਜ਼ ਹੁੰਦੀ ਆ ਗੁਰਬਾਣੀ 'ਚ ਬਹੁਤ ਵਾਰੀ ਆਉਂਦਾ, ਸਬਰ ਅਤੇ ਸੰਤੋਖ ਦੋ ਚੀਜ਼ਾਂ ਬਹੁਤ ਆਉਂਦੀਆਂ ਬਾਣੀ ਦੇ ਵਿੱਚ। ਪੜ੍ਹੋ ਉਹਨੂੰ ਥੋੜ੍ਹਾ ਜਿਹਾ, ਫਿਰ ਤੁਸੀਂ ਆਪਣੇ 'ਤੇ ਲਾਗੂ ਕਰੋ ਵੀ ਮੇਰੇ 'ਚ ਸਬਰ ਅਤੇ ਸੰਤੋਖ ਆ, ਨਹੀਂ ਗਾ ਤਾਂ ਫਿਰ ਡਿਵੈਲਪ ਕਰੋ ਇਹਨੂੰ। ਜੇ ਤੁਸੀਂ ਡਿਵੈਲਪ ਕਰੋਗੇ ਤੁਹਾਡਾ ਬੱਚਾ ਤੁਹਾਨੂੰ ਦੇਖ ਕੇ ਡਿਵੈਲਪ ਕਰੂ। ਕਿੱਥੇ ਕੰਮ ਆਉਂਦਾ ਇਹ ਪਤਾ ਕਿੱਥੇ ਕੰਮ ਆਉਂਦਾ? ਜਦੋਂ ਬੱਚਾ ਵਿਗੜ ਜਾਂਦਾ ਜਾਂ ਪ੍ਰੋਬਲਮ 'ਚ ਹੁੰਦਾ, ਪਹਿਲੀ ਚੀਜ਼ ਡਾਕਟਰਾਂ ਨੂੰ ਐਮਰਜੈਂਸੀ 'ਚ, ਜਦੋਂ ਡਾਕਟਰ ਐਮਰਜੈਂਸੀ 'ਚ ਜਾਂਦਾ ਰੈਜ਼ੀਡੈਂਸੀ ਲੈਂਦਾ, ਜਾਂ ਤੁਸੀਂ ਐਂਬੂਲੈਂਸ ਡਰਾਈਵਰ ਬਣਦੇ ਹੋ, ਜਾਂ ਤੁਸੀਂ ਕੋਈ ਵੀ ਕ੍ਰਾਈਸਿਸ ਡੀਲ ਕਰਦੇ ਹੋ ਜਿਵੇਂ ਫਾਇਰ ਫਾਈਟਰਸ ਆ, ਪਹਿਲੀ ਚੀਜ਼ ਤੁਹਾਨੂੰ ਯੂਨੀਵਰਸਿਟੀ 'ਚ ਜਦੋਂ ਤੁਸੀਂ ਆਪਣੀ ਉਹ ਸਰਟੀਫਿਕੇਟ ਲੈਣਾ, ਡਿਗਰੀਆਂ ਲੈਣੀਆਂ, ਜੋ ਕੁਛ ਵੀ ਕਰਨਾ, ਉਹਦੇ 'ਚ ਪੇਸ਼ੈਂਸ ਸਿਖਾਉਂਦੇ ਆ। ਪਹਿਲੀ ਚੀਜ਼ ਉਹ ਕਹਿੰਦੇ ਆ ਵੀ ਜਦੋਂ ਤੁਸੀਂ ਕਿਸੇ ਘਰ ਦੇ ਵਿੱਚ ਐਮਰਜੈਂਸੀ ਜਾਓ, ਤੁਸੀਂ ਗੌਰ ਨਾਲ ਨਿਗਾਹ ਮਾਰਿਓ ਇਹਨਾਂ 'ਤੇ, ਆਹ ਜਿਹੜੇ ਆਪਣੇ ਹੁੰਦੇ ਆ ਐਂਬੂਲੈਂਸ ਡਰਾਈਵਰਸ, ਇਹ ਜਦੋਂ ਆਉਣਗੇ ਇਹ ਗੌਰ ਨਾਲ ਪਹਿਲਾਂ ਦੇਖਦੇ ਆ, ਅਨਲੈਸ ਕਿ ਇਹਨਾਂ ਨੂੰ ਪਤਾ ਹੀ ਲੱਗ ਜੇ ਵੀ ਇਹਦਾ ਹਾਰਟ ਅਟੈਕ ਹੋ ਰਿਹਾ, ਫਿਰ ਤਾਂ ਟੁੱਟ ਕੇ ਪੈ ਜਾਂਦੇ ਆ। ਜੇ ਹਾਰਟ ਅਟੈਕ ਨਹੀਂ ਹੋ ਰਿਹਾ, ਤੁਸੀਂ ਕਹਿੰਦੇ ਹੋ ਇਹਦੇ ਢਿੱਡ 'ਚ ਦਰਦ ਆ, ਆ ਕੇ ਪਹਿਲਾਂ ਗੌਰ ਨਾਲ ਤੁਹਾਨੂੰ ਕੁਸ਼ਚਨ ਪੁੱਛਣਗੇ, ਵਟਸ ਯੋਰ ਨੇਮ? ਤੁਸੀਂ ਕਹੋਗੇ ਵੀ ਮੇਰੀ ਜਾਨ ਨਿਕਲੀ ਜਾਂਦੀ ਆ, ਤੂੰ ਮੈਨੂੰ ਚੈੱਕ ਕਰ ਲਾ, ਹੱਥ ਉੱਥੇ ਲਾ ਮੇਰੇ, ਕਹਿੰਦੇ ਵਟਸ ਯੋਰ ਨੇਮ, ਉਮਰ ਕਿੰਨੀ ਆ ਤੇਰੀ, ਖਾਧਾ ਕੀ ਆ ਤੈਂ, ਬੜੇ ਆਰਾਮ ਨਾਲ ਕੰਮ ਖੜ੍ਹੇ, ਕੁਛ ਨਹੀਂ ਉਹਨਾਂ ਨੂੰ ਫਿਕਰ, ਕਿਉਂਕਿ ਉਹਨਾਂ ਨੂੰ ਪਤਾ ਮਰਨ ਹੀ ਲੱਗਿਆ। ਪੇਸ਼ੈਂਸ ਆ, ਐਮਰਜੈਂਸੀ 'ਚ ਜਾਓ, ਬਹੁਤ ਜ਼ਿਆਦਾ ਦਰਦ ਹੋ ਰਿਹਾ, ਸਿਰ ਫਟਿਆ ਜਾ ਰਿਹਾ, ਡਾਕਟਰ ਕਹਿੰਦਾ ਕੀ ਹੋਇਆ, ਕਹਿੰਦੇ ਜੀ ਮਾਈਗ੍ਰੇਨ ਆ, ਫਸਿਆ ਜਾ ਰਿਹਾ, ਮੈਂ ਰਾਤ ਤੋਂ ਸਹਿ ਨਹੀਂ ਹੁੰਦਾ, ਉੱਥੇ ਬਹਿ ਜਾ, ਕਹਿੰਦਾ 4 ਘੰਟੇ ਬਿਠਾਈ ਰੱਖਦੇ ਆ, ਕਿਉਂਕਿ ਉਹਨਾਂ ਨੂੰ ਪਤਾ ਇਹਨੇ ਮਰਨਾ ਹੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਐਗਜੈਕਟਲੀ ਦੈਟਸ ਨੋਟ ਸਮਥਿੰਗ ਟੂ। ਹਾਂ, ਹਾਰਟ ਅਟੈਕ 'ਚ ਜਾਓ, ਦੇਖੋ ਇੱਕ ਮਿੰਟ 'ਚ ਤੁਹਾਨੂੰ ਅੰਦਰ ਲਿਜਾਣਗੇ ਅਤੇ ਤੁਹਾਡੇ ਇੰਜੈਕਸ਼ਨ ਦੇ ਕੇ ਅਤੇ ਉਹ ਲਿਆ ਕੇ ਅਤੇ ਇੱਥੇ ਉਹ ਜਿਹੜਾ ਹੁੰਦਾ ਉਹ ਫਿਬਲੇਟਰ ਜਿਹਾ, ਉਹਦੇ ਨਾਲ ਤੁਹਾਨੂੰ ਉਹ ਮਿੰਟ 'ਚ ਉਹ ਕਰਨਾ ਸ਼ੁਰੂ ਕਰ ਦਿੰਦੇ ਆ। ਆਪਾਂ ਆਪਣੇ 'ਚ ਪੇਸ਼ੈਂਸ ਨਹੀਂ ਗੀ, ਵੀ ਡੋਂਟ ਹੈਵ। ਸਾਨੂੰ ਲੱਗਦਾ ਵੀ ਜੇ ਸਾਡਾ ਬੱਚਾ ਵਿਗੜਿਆ ਹੋਇਆ ਅਸੀਂ ਉਹਨੂੰ ਹੁਣੇ ਫਿਕਸ ਕਰ ਦਈਏ, ਰਾਈਟ ਨਾਓ, ਬਸ ਹੁਣੇ ਹੋ ਜਾਵੇ, ਇਟਸ ਨੋਟ ਗੋਨਾ ਵਰਕ ਦੈਟ ਵੇ, ਇਟ ਵਿਲ ਟੇਕ ਸਮ ਟਾਈਮ। ਇੱਕ ਹਰ ਇੱਕ ਚੀਜ਼ ਦਾ ਯੂਨੀਵਰਸ ਦੇ ਵਿੱਚ, ਪੂਰੀ ਪ੍ਰਕਿਰਤੀ ਦੇ ਵਿੱਚ ਇੱਕ ਟਾਈਮ ਆ, ਵਕਤ ਆ, ਹਰ ਇੱਕ ਚੀਜ਼ ਦਾ ਵਕਤ ਆ, ਵਿਗੜਨ ਦਾ ਵੀ ਵਕਤ ਆ। ਜੇ ਕੋਈ ਬੱਚਾ 24 ਸਾਲ ਦਾ ਔਰ ਤੁਸੀਂ ਕਹਿੰਦੇ ਹੋ ਵੀ ਉਹ ਮੇਰਾ ਬੱਚਾ ਵਿਗੜਿਆ ਹੋਇਆ 24 ਸਾਲ ਦਾ,
ਤਾਂ ਉਹਨੂੰ 12 ਸਾਲ ਠੀਕ ਹੋਣ ਨੂੰ ਲੱਗਣਗੇ। ਛੇ ਸਾਲ ਵਿਗੜਿਆ, ਛੇ ਸਾਲ ਲੱਗੇ ਉਹਨੂੰ ਵਿਗੜਨ ਨੂੰ, 3 ਸਾਲ ਲੱਗਣਗੇ ਠੀਕ ਹੋਣ ਨੂੰ। ਹੁਣ ਆਪਣੇ 'ਚ ਪੇਸ਼ੈਂਸ ਹੀ ਹੈ ਨਹੀਂ 12 ਸਾਲ ਵੇਟ ਕਰਨ ਦੀ। ਆਪਣੇ 'ਚ ਪੇਸ਼ੈਂਸ ਨਹੀਂ, ਆਪਾਂ ਤਾਂ ਕਹਿੰਦੇ ਹੁਣੇ ਹੋ ਜੇ। ਕਿਉਂਕਿ ਆਪਣੇ 'ਚ ਪੇਸ਼ੈਂਸ ਨਹੀਂ ਗੀ ਤਾਂ ਸਾਰਿਆਂ ਨਾਲੋਂ ਜ਼ਿਆਦਾ ਫਾਇਦਾ ਕੌਣ ਉਠਾਉਂਦਾ? ਜੋਤਸ਼ੀ ਕੌਣ ਫਾਇਦਾ ਉਠਾਉਂਦਾ? ਜੋਤਸ਼ੀ, ਕਿਉਂਕਿ ਤੁਸੀਂ ਜਾਣਦੇ ਹੋ, ਤੁਸੀਂ ਜਾ ਕੇ ਕਹਿੰਦੇ ਹੋ ਵੀ ਮੇਰਾ ਮੁੰਡਾ ਨੂੰ ਯਾਰ ਲੋਕਾਂ ਨੇ ਆਪਣੇ ਮਗਰ ਲਾਇਆ ਹੋਇਆ। ਉਹ ਕਹਿੰਦਾ ਫਿਕਰ ਨਾ ਕਰੋ ਜੀ, ਮੇਰੇ ਕੋਲ ਉਪਾਅ ਹੈਗਾ। ਤੁਸੀਂ ਕਹਿੰਦੇ ਹੋ ਵੀ ਕਿਵੇਂ? ਉਹ ਕਹਿੰਦਾ ਜੀ ਤੁਸੀਂ ਬੈਠੋ ਤਾਂ ਸਹੀ, ਮੈਂ ਤੁਹਾਨੂੰ ਦੱਸਦਾ ਵੀ ਤੁਹਾਡੇ ਬੱਚੇ ਨੂੰ ਕਿਹਨੇ ਮਗਰ ਲਾਇਆ। ਫਿਰ ਉਹ ਪੁੱਛ ਲੈਂਦਾ ਤੁਹਾਨੂੰ ਤੁਸੀਂ ਕਿੱਥੇ ਰਹਿੰਦੇ ਹੋ? ਤੁਸੀਂ ਕਹਿੰਦੇ ਹੋ ਜੀ ਰੈਕਸਡੇਲ 'ਚ। ਅੱਛਾ, ਰੈਕਸਡੇਲ 'ਚ, ਉਹ ਜਿੱਥੇ ਵੈਸਟ ਹੰਬਰ ਸਕੂਲ ਆ? ਹਾਂਜੀ, ਹੁਣ ਉਹਨੂੰ ਪਤਾ ਵੀ ਉੱਥੇ। ਅੱਛਾ, ਫਿਰ ਤੁਹਾਡੇ ਮੁੰਡੇ, ਮੈਨੂੰ ਲੱਗਦਾ ਵੀ ਤੁਹਾਡੇ ਮੁੰਡੇ ਦਾ 3-4 ਕਾਲੇ ਫਰੈਂਡ ਜੇ ਮੈਨੂੰ ਨਜ਼ਰ ਆ ਰਹੇ ਆ। ਤੁਸੀਂ ਕਹਿੰਦੇ ਹੋ ਹਾਂ, ਵਾਕਈ ਉਹਦੇ ਕਾਲੇ ਫਰੈਂਡ ਰਹਿੰਦੇ ਹੀ ਕਾਲੇ ਆ, ਅਤੇ ਵਿਚਾਰੇ ਦੇ ਕਾਲੇ ਫਰੈਂਡ ਹੀ ਹੋਣੇ ਆ, ਹੋਰ ਉੱਤੇ ਚਾਈਨੀਜ਼ ਫਰੈਂਡ ਹੋਣੇ ਆ ਉਹਦੇ ਉਹਨੇ ਜੀ। ਹੁਣ ਤੁਸੀਂ ਕਹਿੰਦੇ ਹੋ ਯਾਰ ਵਾਕਈ ਹੈ, ਬਾਈ ਨੂੰ ਪਤਾ, ਆ ਬਾਈ ਨੂੰ ਪਤਾ ਮੇਰੇ। ਫਿਰ ਉਹ ਕਹਿੰਦਾ ਕੀ ਹੋਇਆ? ਉਹ ਕਹਿੰਦਾ ਵੀ ਐਂ ਆ ਵੀ ਤੁਹਾਡਾ ਮੁੰਡਾ ਮੈਨੂੰ ਲੱਗਦਾ ਵੀ ਰਾਤ ਨੂੰ ਘਰ ਲੇਟ ਜਾਂਦਾ। ਉਹ ਕਹਿੰਦੇ ਹਾਂ, ਕਿਉਂਕਿ ਹੁਣ ਜਿਹੜਾ ਵਿਗੜੇ ਹੋਏ ਜੀ ਉਹਦੀ ਕੀ ਨਿਸ਼ਾਨੀ ਆ? ਉਹਦੀਆਂ ਨਿਸ਼ਾਨੀਆਂ ਇਹ ਆ ਕਿ ਉਹਨੇ ਮਾਂ ਦੀਆਂ ਜਾਂ ਪਿਓ ਦੀਆਂ ਕਾਰ ਲੈ ਕੇ ਉਹਨੇ ਚਲੇ ਜਾਣਾ, ਇਹ ਵੀ ਇੱਕ ਵਿਗੜੇ ਹੋਏ ਦੀ ਨਿਸ਼ਾਨੀ। ਉਹਨੇ ਸ਼ਰਾਬ ਪੀਣੀ ਆ ਜਾਂ ਡਰੱਗ ਕਰਨਾ, ਇਹ ਵੀ ਵਿਗੜੇ ਹੋਏ ਦੀ ਨਿਸ਼ਾਨੀ ਆ। ਉਹਨੇ ਸਕੂਲ 'ਚ ਕਿਸੇ 2-4 ਬੰਦਿਆਂ ਨੂੰ ਕੁੱਟ ਸੱਟਣਾ, ਉਹ ਵੀ ਆਪਾਂ ਨੂੰ ਪਤਾ ਵੀ ਉਹਨੇ ਕੁੱਟ ਸੱਟਣਾ। ਹੁਣ ਆਪਾਂ ਨੂੰ ਕੁਛ ਲੱਛਣ ਆਲਰੇਡੀ ਪਤਾ, ਇਹੀ ਉਹਨੂੰ ਜੋਤਸ਼ੀ ਨੂੰ ਪਤਾ। ਹੁਣ ਤੁਸੀਂ ਮਤਲਬ ਕਿ ਉਹਨੂੰ ਛੇਤੀ ਫਿਕਸ ਕਰਨਾ ਚਾਹੁੰਦੇ ਹੋ? ਉਹ ਕਹਿੰਦਾ ਜੀ ਮੈਂ ਉਪਾਅ ਕਰ ਦੂੰ। ਜੇ ਤੁਸੀਂ ਪੱਗ ਬੰਨ ਕੇ ਗਏ ਹੋ, ਫਿਰ ਉਹਨੇ ਕਹਿਣਾ ਐਂ ਕਰਦੇ ਹਾਂ, ਮੈਂ ਨਾ ਪਾਠ ਕਰਦਾ ਤੁਹਾਡੇ ਹਿੱਸੇ ਦਾ, ਇਹਦੇ ਲੱਗਣਗੇ ਕੋਈ 150-700 ਰੁਪਈਆ, ਅਤੇ ਨਾਲੇ ਮੈਂ ਤੁਹਾਨੂੰ ਇੱਕ ਚੀਜ਼ ਦਊਂਗਾ ਅਤੇ ਤੁਸੀਂ ਬੱਚੇ ਦੇ ਸਿਰਹਾਣੇ ਥੱਲੇ ਦੇ ਦਿਓ, ਉਹਦੇ 250 ਲਊਂਗਾ, ਅਤੇ ਐਂ ਕਹਿਣਾ ਸਿੱਧਾ ਹੋ ਜਾਊ ਤੁਹਾਡਾ ਬੱਚਾ। ਤੁਸੀਂ ਜੀ ਹੁਣ ਕਿਉਂਕਿ ਪੇਸ਼ੈਂਸ ਹੈ ਨਹੀਂ ਸੀ, ਇੰਨੇ ਪੈਸੇ ਦਿੱਤੇ, ਘਰ ਲਿਆਂਦਾ ਸਮਾਨ ਰੱਖਤਾ, ਹੁਣ ਤੁਸੀਂ ਉਮੀਦ ਕਰਦੇ ਹੋ ਵੀ ਬੱਚਾ ਠੀਕ ਠਾਕ ਹੋਊ, ਕਿਉਂਕਿ ਪੇਸ਼ੈਂਸ ਹੈ ਨਹੀਂ ਸੀ। ਜੇ ਤੁਸੀਂ ਮੇਰੇ ਕੋਲ ਆਉਂਗੇ, ਮੈਂ ਤੁਹਾਨੂੰ ਕਹਿੰਦਾ ਵੀ ਤੁਹਾਡੇ 24 ਸਾਲ ਦਾ ਬੱਚਾ, 24 ਸਾਲ ਲੱਗੇ ਉਹਨੂੰ ਵਿਗਾੜਨ ਨੂੰ ਤੁਹਾਨੂੰ, ਹੁਣ ਤੁਸੀਂ 12 ਸਾਲ ਲੱਗਣਗੇ ਤੁਹਾਨੂੰ ਠੀਕ ਹੋਣ ਨੂੰ, ਤੁਸੀਂ ਕਹਿੰਦੇ ਇਹ ਤਾਂ ਬੰਦਾ ਹੀ ਗਲਤ ਆ, ਦਿਮਾਗ ਖਰਾਬ ਆ, ਅਸੀਂ 12 ਸਾਲ ਵੇਟ ਕਰਾਂਗੇ, ਅਸੀਂ ਕਿਸੇ ਹੋਰ ਕੋਲ ਜਾਂਦੇ ਹਾਂ ਜਿਹੜਾ ਛੇਤੀ ਫਿਕਸ ਕਰੂ, ਔਰ ਉਹ ਜੋਤਸ਼ੀ ਹੈਗੀ ਆ, ਉਹ ਫਿਕਸ ਕਰ ਦਿੰਦੇ ਆ ਮਿੰਟ 'ਚ। ਤੁਸੀਂ ਕਹਿੰਦੇ ਕੋਈ ਪੈਸੇ ਹੀ ਆ ਨਾ, ਸਾਲੇ ਜਵਾਕ ਨਾਲੋਂ ਤਾਂ ਨਹੀਂ ਚੰਗੇ, ਆਹੀ ਕਹਿੰਦੇ ਹੋ ਨਾ, ਚਲੋ ਜੀ ਚੱਕ ਕੇ ਫੜਾ ਤੇ। ਆਪਣੀ ਸੋਸਾਇਟੀ 'ਚ ਪੇਸ਼ੈਂਸ ਹੈ ਨਹੀਂ, ਆਪਾਂ ਨੂੰ ਦੇਖ ਦੇਖ ਕੇ ਬੱਚਿਆਂ 'ਚ ਵੀ ਪੇਸ਼ੈਂਸ ਖਤਮ ਹੋ ਗਈ, ਕਿਉਂਕਿ ਸਾਡੇ 'ਚ ਪੇਸ਼ੈਂਸ ਹੈ ਨਹੀਂ, ਕਿਤੇ ਉਹਨਾਂ 'ਚ ਵੀ ਹੈ ਨਹੀਂ ਗੀ। ਹਰ ਇੱਕ ਚੀਜ਼ ਇੰਸਟੈਂਟ ਆ, ਇੰਸਟੈਂਟ ਗ੍ਰੈਟੀਫਿਕੇਸ਼ਨ ਸਾਈਕੋਲੋਜੀ ਦੇ ਵਿੱਚ ਇੱਕ ਚੈਪਟਰ ਆਉਂਦਾ ਵੀ ਤੁਸੀਂ ਆਪਣੇ ਆਪ ਨੂੰ ਕਿਸ ਤਰੀਕੇ ਨਾਲ ਛੇਤੀ ਪੂਰਾ ਕਰਨਾ। ਉਹਨਾਂ ਨੂੰ ਜਦੋਂ ਪਤਾ ਲੱਗਿਆ ਸਾਈਕੋਲੋਜਿਸਟ ਨੂੰ ਵੀ ਇੰਸਟੈਂਟ ਗ੍ਰੈਟੀਫਿਕੇਸ਼ਨ ਭਾਲਦਾ ਇਨਸਾਨ, ਉਹਨਾਂ ਨੇ ਫਿਰ ਟਿਮ ਹੋਲਟਨਸ ਬਣਾਏ, ਫਿਰ ਫਾਸਟ ਫੂਡ ਬਣਾਇਆ, ਫਿਰ ਹਰ ਇੱਕ ਚੀਜ਼ ਫਾਸਟ ਕਰਤੀ ਵੀ ਟਾਈਮ ਨਾ ਲੱਗੇ, ਸਭ ਕੁਝ ਫਾਸਟ ਕਰਤਾ। ਹੁਣ ਪੇਸ਼ੈਂਸ ਆਪਣੇ ਬੱਚੇ 'ਚ ਨਹੀਂ ਡਿਵੈਲਪ ਹੋਊਗੀ ਤਾਂ ਫਿਰ ਤੈਨੂੰ ਦੱਸ ਵਟਸ ਗੋਨਾ ਹੈਪਨ, ਰਾਈਟ? ਫਿਰ ਆਪਣੇ ਬੱਚੇ 'ਚ ਕੀ ਸਕਿੱਲ ਆਉਣੀ ਚਾਹੀਦੀ ਆ? ਕੰਪੈਸ਼ਨ, ਦਇਆ ਆਉਣੀ ਚਾਹੀਦੀ ਆ, ਕਾਇੰਡਨੈਸ ਆਉਣੀ ਚਾਹੀਦੀ ਆ, ਪਤਾ ਹੋਣਾ ਚਾਹੀਦਾ ਵੀ ਉਹਦੇ 'ਚ ਕੁਛ ਉੱਭਰੇ। ਜੇ ਆਪਣੀ ਨਹੀਂ ਉਹ ਸੇਵਾ ਕਰ ਸਕਦਾ, ਆਪਣੇ ਪ੍ਰਤੀ ਉਹਦੀ ਕੋਈ ਦਇਆ ਨਹੀਂ ਜਾਗਦੀ, ਤਾਂ ਫਿਰ ਕਿਹਦੇ ਪ੍ਰਤੀ ਹੋਰ ਉਹਦੀ ਜਾਗੂਗੀ? ਅਤੇ ਅੱਜ ਕੱਲ੍ਹ ਆਪਾਂ ਜਿਹੜੀਆਂ ਸਟੋਰੀਆਂ ਸੁਣਦੇ ਹਾਂ ਪੰਜਾਬ 'ਚ ਵੀ ਪਿਓ ਨੂੰ ਘਰੋਂ ਕੱਢਤਾ, ਮਾਂ ਮਾਰਤੀ, ਸੁਣਦੇ ਹਾਂ ਨਾ ਇਹੋ ਜਿਹੀਆਂ ਅੱਜ ਕੱਲ੍ਹ ਬਹੁਤ ਸਾਰੀਆਂ ਖਬਰਾਂ, ਇਹਦੀ ਦੇਣ ਆ, ਕਿਉਂਕਿ ਅਸੀਂ ਕਦੇ ਡਿਵੈਲਪ ਹੀ ਨਹੀਂ ਕੀਤੀ ਕੰਪੈਸ਼ਨ ਅਤੇ ਕਾਇੰਡਨੈਸ ਬੱਚੇ 'ਚ। ਜਦੋਂ ਤੁਹਾਡਾ ਬੱਚਾ ਚਾਹੇ 5 ਸਾਲ ਦਾ, ਚਾਹੇ ਤੁਹਾਡਾ ਬੱਚਾ 24 ਸਾਲ ਦਾ, ਜੇ ਮਾਂ ਬਿਮਾਰ ਆ ਜਾਂ ਪਿਓ ਬਿਮਾਰ ਆ, ਤਾਂ ਬੱਚੇ ਦਾ ਫਰਜ਼ ਬਣਦਾ ਮਾਂ ਨੂੰ ਪੁੱਛੇ, ਮੰਮ ਕੀ ਮੈਂ ਤੈਨੂੰ ਕੋਈ ਚਾਹ ਬਣਾ ਦਾਂ ਕਿਉਂਕਿ ਤੂੰ ਬਿਮਾਰ ਆ। ਡੈਡ ਨੂੰ ਪੁੱਛੇ, ਡੈਡ ਡੂ ਯੂ ਨੀਡ ਅ ਗਲਾਸ ਆਫ ਵਾਟਰ, ਵਟ ਕੈਨ ਆਈ ਹੈਲਪ ਯੂ ਵਿਦ। ਜੇ ਉਹ ਨਹੀਂ ਪੁੱਛਦਾ, ਇਹਦਾ ਮਤਲਬ ਉਹਦੇ 'ਚ ਕੰਪੈਸ਼ਨ ਨਹੀਂ ਜਾਗਿਆ, ਦਇਆ ਤਾਂ ਜਾਗੀ ਨਹੀਂ ਉਹਦੀ, ਉਹ ਤਾਂ ਆਪਣੇ 'ਚ ਹੀ ਵਸਦਾ। ਉਹਨੇ
ਜਦੋਂ ਤੁਸੀਂ ਠੀਕ ਸੀ ਉਦੋਂ ਵੀ ਉਹਨੇ ਆ ਕੇ ਕਲਿੱਕ ਕਰਕੇ ਟੀ ਵੀ ਲਾ ਲਿਆ ਅਤੇ ਹੁਣ ਤੁਹਾਨੂੰ ਉਹਨੂੰ ਦੱਸਿਆ ਵੀ ਆ ਵੀ ਮੰਮ ਬਿਮਾਰ ਆ ਉਹਦਾ ਮਾਈਗ੍ਰੇਨ ਹੈਡੇਕ ਹੋ ਰਿਹਾ ਉਹਨੇ ਫਿਰ ਕਲਿੱਕ ਕੀਤਾ ਆਪਣਾ ਟੈਲੀਵਿਜ਼ਨ ਲਾ ਲਿਆ ਉਹਨੂੰ ਕੋਈ ਫਰਕ ਹੀ ਨਹੀਂ ਗਾ ਵੀ ਮਾਂ ਦਾ ਸਿਰ ਦੁਖਦਾ ਜਾਂ ਪਿਓ ਦਾ ਸਿਰ ਦੁਖਦਾ ਜਾਂ ਬਿਮਾਰ ਆ ਜਾਂ ਕੁਛ ਆ ਉਹਨੂੰ ਕੋਈ ਕੰਸਰਨ ਨਹੀਂ ਉਹਨੇ ਆਪਣਾ ਟੈਲੀਵਿਜ਼ਨ ਦੇਖਣਾ ਉਹਨੇ ਕਲਿੱਕ ਦੇਣ ਲਾ ਲਿਆ ਅਤੇ ਜਦੋਂ ਉਹ 16 ਸਾਲ ਦਾ 17 ਸਾਲ ਦਾ ਹੁੰਦਾ ਫਿਰ ਮਾਂ ਕੋਲ ਵੈਕਿਊਮ ਕਰਦੀ ਆ ਅਤੇ ਮੁੰਡਾ ਅਤੇ ਕੁੜੀ ਸੋਫੇ 'ਤੇ ਆਰਾਮ ਨਾਲ ਪੈ ਟੈਲੀਵਿਜ਼ਨ ਦੇਖਦੇ ਆ ਉੱਤੋਂ ਦੀ ਮਾਂ ਨੂੰ ਕਹਿੰਦੇ ਆ ਵੀ ਤੂੰ ਆਹ ਕਿਉਂ ਸ਼ੋਰ ਪਾਈ ਜਾਂਦਾ ਕਿਹਨੇ ਕਿਹਾ ਤੈਨੂੰ ਇੰਨਾ ਸ਼ੋਰ ਪਾਉਣ ਨੂੰ ਹੁਣ ਤੂੰ ਆਪਣਾ ਇਹ ਵੈਕਿਊਮ ਜਿਹਾ ਬਾਅਦ 'ਚ ਕਰ ਡੋਂਟ ਡੂ ਇਟ ਨਾਓ ਕੰਪੈਸ਼ਨ ਬਹੁਤ ਜ਼ਰੂਰੀ ਆ ਹੋਰ ਚੀਜ਼ ਕਿਹੜੀ ਜ਼ਰੂਰੀ ਆ ਰਿਲੇਸ਼ਨਸ਼ਿਪ ਬਿਲਡਿੰਗ ਆਪਾਂ ਉਹਨਾਂ ਨੂੰ ਸਿਖਾਉਂਦੇ ਨਹੀਂ ਗੇ ਕਿ ਕਿਹੜੇ ਦੋਸਤ ਬਣਾਉਣੇ ਆ ਆਪਾਂ ਇੰਨਾ ਹੀ ਕਹੀ ਜਾਂਦੇ ਹਾਂ ਮਾੜੇ ਦੋਸਤ ਨਹੀਂ ਬਣਾਉਣੇ ਮਾੜੇ ਦੋਸਤ ਨਹੀਂ ਬਣਾਉਣੇ ਪਰ ਇਹ ਨਹੀਂ ਸਿਖਾਉਂਦੇ ਵੀ ਦੋਸਤ ਚੰਗੇ ਬਣਾਈ ਦੇ ਕਿਵੇਂ ਆ ਕਦੇ ਨਹੀਂ ਦੱਸਿਆ ਇੰਨਾ ਜ਼ਰੂਰ ਕਹੀਦਾ ਮਾੜੇ ਦੋਸਤ ਨਹੀਂ ਬਣਾਈ ਦੇ ਉਹ ਮਾੜਾ ਕਿਵੇਂ ਪਛਾਣੂਗਾ ਉਹਦੇ ਹਿਸਾਬ ਨਾਲ ਤਾਂ ਜਿਹੜਾ ਉਹਦਾ ਦੋਸਤ ਆ ਠੀਕ ਆ ਪਰ ਗੱਲ ਨਹੀਂ ਅਸੀਂ ਕਦੇ ਕੀਤੀ ਫਿਰ ਅਸੀਂ ਉਹਨੂੰ ਕਦੇ ਕਦਰਾਂ ਕੀਮਤਾਂ ਬਾਰੇ ਨਹੀਂ ਦੱਸਿਆ ਆਪਣੀਆਂ ਸਾਨੂੰ ਕੀ ਪਸੰਦ ਆ ਅਤੇ ਕੀ ਨਹੀਂ ਪਸੰਦ ਫਾਦਰ ਮਦਰ ਨੇ ਕਦੇ ਨਹੀਂ ਉਹਨਾਂ ਨੂੰ ਬੈਠ ਕੇ ਦੱਸਿਆ ਵੀ ਆਹ ਤੂੰ ਕਰ ਸਕਦਾ ਆਹ ਤੂੰ ਨਹੀਂ ਕਰ ਸਕਦਾ ਕਦੇ ਗੱਲ ਹੀ ਨਹੀਂ ਕੀਤੀ ਕਦਰਾਂ ਕੀਮਤਾਂ ਦੇ ਕੀ ਪਸੰਦ ਆ ਕੀ ਨਹੀਂ ਪਸੰਦ ਕੀ ਚੰਗਾ ਕੀ ਨਹੀਂ ਚੰਗਾ ਕਨੇਡਾ ਕਿਹੋ ਜਿਹਾ ਮੁਲਕ ਆ ਇਹਦੇ 'ਚ ਕੀ ਚੰਗਾ ਕੀ ਨਹੀਂ ਚੰਗਾ ਕੀ ਅਸੀਂ ਜਾਤ ਪਾਤ ਨੂੰ ਮੰਨਣਾ ਕੀ ਅਸੀਂ ਧਰਮ ਨੂੰ ਮੰਨਣਾ ਕੋਈ ਗੱਲ ਨਹੀਂ ਅਸੀਂ ਵੈਲਿਊ 'ਤੇ ਕਰਦੇ ਉਹ ਜਿੰਨਾ ਕੁ ਆਪੇ ਸਿੱਖ ਸੁੱਖ ਜਾਂਦਾ ਦੈਟਸ ਇਟ ਅਸੀਂ ਨਹੀਂ ਕੋਈ ਗੱਲ ਕਰਦੇ ਹੁਣ ਵੀ ਆਪਣੇ ਫਾਦਰਸ ਚਾਹੇ ਉਹ ਬੱਚਾ 5 ਸਾਲ ਦਾ ਚਾਹੇ ਉਹ ਬੱਚਾ 18 ਸਾਲ ਦਾ ਕੋਈ ਗੱਲ ਨਹੀਂ ਕਰ ਰਿਹਾ ਇਸ ਇਹਨਾਂ ਚੀਜ਼ਾਂ 'ਤੇ ਗੱਲ ਨਹੀਂ ਹੁੰਦੀ ਹਾਂ ਇਹਨਾਂ 'ਤੇ ਜ਼ਰੂਰ ਆ ਕਿ ਫਾਦਰ ਜ਼ਰੂਰ ਉਹਨੂੰ ਮੈਕਡੋਨਲਡ ਲੈ ਕੇ ਜਾਂਦਾ ਜ਼ਰੂਰ ਉਹਨਾਂ ਨੂੰ ਬਰਗਰ ਕਿੰਗ ਲੈ ਕੇ ਜਾਂਦਾ ਉਹਨਾਂ ਦੇ ਉਹਨਾਂ ਨੂੰ ਖੇਡਦਾ ਉਹਨਾਂ ਦੇ ਨਾਲ ਸਾਰਾ ਕੁਝ ਕਰਦਾ ਪਰ ਜਿਹੜੀ ਚੀਜ਼ ਬੱਚੇ ਦੀ ਡਿਵੈਲਪ ਕਰਨੀ ਆ ਉਹਦਾ ਨਹੀਂ ਸਾਨੂੰ ਪਤਾ ਵੀ ਉਹ ਸਕਿੱਲਸ ਕਿਵੇਂ ਡਿਵੈਲਪ ਕਰਨੀਆਂ ਉਹਦੇ ਬਾਰੇ ਨਹੀਂ ਹੁੰਦਾ ਔਰ ਉਹ ਵੀ ਸਾਰਾ ਕੁਛ ਟਾਕ 'ਚ ਹੀ ਆ ਓਕੇ ਪੁੱਤ ਜਦੋਂ ਤੂੰ ਸੜਕ ਕ੍ਰੋਸ ਕਰਨੀ ਆ ਤੂੰ ਦੋਨੋਂ ਪਾਸੇ ਦੇਖਣਾ ਐਂ ਵੀ ਦੇਖਣਾ ਕਿਉਂਕਿ ਉਦੋਂ ਹੁਣ ਆਪਾਂ ਸੜਕ ਕ੍ਰੋਸ ਕਰਨੇ ਆ ਅਸੀਂ ਹੁਣ ਉਹਨੂੰ ਦੋਨੋਂ ਪਾਸੇ ਦੇਖ ਕੇ ਕ੍ਰੋਸ ਕਰਾਤੀ ਅਤੇ ਫਾਦਰ ਸਮਝਦਾ ਵੀ ਮੈਂ ਆਪਣੀ ਜ਼ਿੰਮੇਵਾਰੀ ਪੂਰੀ ਕਰਤੀ ਜਦੋਂ ਉਹਨੇ ਜਾਣਾ ਉਦੋਂ ਉਹਨੂੰ ਖਿਆਲ ਆ ਗਿਆ ਦਿਮਾਗ 'ਚ ਅੱਛਾ ਉਹ ਯਾ ਇਹਨੂੰ ਮੈਂ ਹੁਣ ਦੱਸਦਾ ਤੂੰ ਕਦੇ ਵੀ ਕਿਸੇ ਸਟ੍ਰੇਂਜਰ ਨਾਲ ਗੱਲ ਨਹੀਂ ਕਰਨੀ ਜੇ ਤੈਨੂੰ ਕੋਈ ਬੰਦਾ ਕੋਈ ਟੋਫੀ ਦੇਵੇ ਕੋਈ ਕੁਛ ਕਰੇ ਤੂੰ ਲੈਣੀ ਨਹੀਂ ਕੀ ਕਿਹਾ ਮੈਂ ਉਹ ਕਹਿੰਦਾ ਮੈਂ ਕੋਈ ਟੋਫੀ ਨਹੀਂ ਲਊਂਗਾ ਕਿਸੇ ਤੋਂ ਗੁੱਡ ਹੁਣ ਆਪਾਂ ਨੇ ਇਹ ਸਮਝ ਲਿਆ ਵੀ ਬੱਚਾ ਸਮਝ ਗਿਆ ਸਾਡੀ ਸੋਚ ਸਿਰਫ ਇੱਥੋਂ ਤੱਕ ਹੀ ਖੜੀ ਆ ਦੈਟਸ ਨਾਟ ਗੁੱਡ ਇਨਫ ਰੀਸਰਚ ਕਹਿੰਦੀ ਆ ਕਿ ਜਦ ਤੱਕ ਤੁਸੀਂ ਉਹਨਾਂ ਨੂੰ ਡਿਫਰੈਂਟ ਕਿਸ ਸਿਨੇਰੀਓ 'ਚੋਂ ਦੀ ਨਹੀਂ ਕੱਢਦੇ ਬੱਚੇ ਨੂੰ ਉਹਨੂੰ ਨਹੀਂ ਪਤਾ ਲੱਗਦਾ ਸਟ੍ਰੇਂਜਰ ਕੌਣ ਆ ਉਹਨਾਂ ਨੇ ਬੜੇ ਐਕਸਪੈਰੀਮੈਂਟ ਕੀਤੇ ਆ ਨਿਊਯਾਰਕ 'ਚ ਉਹਨਾਂ ਨੇ ਪੁਲਿਸ ਅਫਸਰ ਲਿਆਂਦਾ 6-7 ਸਾਲ ਦੇ ਬੱਚਿਆਂ ਨੂੰ ਉਹਨਾਂ ਨੂੰ ਦੱਸਿਆ ਵੀ ਸਟ੍ਰੇਂਜਰ ਨਾਲ ਬਿਲਕੁਲ ਗੱਲ ਨਹੀਂ ਕਰਨੀ ਆਹ ਹੋ ਜਾਂਦਾ ਮੂਵੀਆਂ ਦਿਖਾਈਆਂ ਸਾਰਾ ਕੁਛ ਕੀਤਾ ਫਿਰ ਉਹਨਾਂ ਨੇ ਉਹ 10-20 ਬੱਚੇ ਜਦੋਂ ਸਕੂਲ 'ਚ ਛੁੱਟੀ ਹੋਈ ਆਪਣੇ ਆਪਣੇ ਘਰਾਂ ਨੂੰ ਤੋਰੇ ਰਾਸਤੇ ਦੇ ਵਿੱਚ ਉਹਨਾਂ ਨੇ ਇੱਕ ਕਾਰ ਖੜੀ ਕੀਤੀ ਪੁਲਿਸ ਆਫਿਸਰਸ ਨੇ ਉਹ ਵੈਨ ਸੀਗੀ ਵੈਨ ਦਾ ਦਰਵਾਜ਼ਾ ਖੋਲ੍ਹਿਆ ਅਤੇ ਬੱਚੇ ਜਦੋਂ ਕੋਲ ਦੀ ਲੰਘਣ ਲੱਗੇ ਤਾਂ ਉਹਨਾਂ ਨੇ ਕਿਹਾ ਹਾਈ ਹਾਊ ਆਰ ਯੂ ਆਹ ਦੇਖ ਮੇਰੇ ਕੋਲ ਨਾਈਸ ਬਿੱਲੀ ਚਿੱਟੇ ਰੰਗ ਦੀ ਇੱਕ ਬਿੱਲੀ ਬੜੀ ਸੋਹਣੀ ਅਤੇ ਉਹਨਾਂ ਨੇ ਕਿਹਾ ਦੀ ਵਨ ਪੈਟ ਦਿਸ ਇਜ਼ ਏ ਨਾਈਸ ਬਿੱਲੀ ਤਾਂ 3-4 ਬੱਚਿਆਂ ਨੇ ਆ ਕੇ ਉਹਨੂੰ ਪੈਟ ਕੀਤਾ ਉਹੀ ਪੁਲਿਸ ਆਫਿਸਰ ਨੇ ਉਹਨਾਂ ਨੂੰ ਕਿਹਾ ਸੀਗਾ ਵੀ ਜਦੋਂ ਤੁਸੀਂ ਸਕੂਲ ਤੋਂ ਜਾਂਦੇ ਹੋ ਕੋਈ ਵੀ ਵੈਨ ਖੜੀ ਹੋਵੇ ਔਰ ਉਹਨਾਂ ਨੇ ਮੂਵੀ ਦਿਖਾਈ ਵੀ ਕਿਵੇਂ ਤੁਹਾਨੂੰ ਫੜ ਕੇ ਅੰਦਰ ਪਾ ਲੂਗਾ ਉਹ ਬੱਚੇ ਨੇ ਨਹੀਂ ਉਹਨਾਂ ਨੂੰ ਫਿਰ ਇਹ ਪਤਾ ਲੱਗਿਆ ਕਿ ਐਕਚੁਅਲੀ ਜਾਣੀ ਰੋਲ ਪਲੇ ਕਰਨਾ ਬਹੁਤ ਜ਼ਰੂਰੀ ਆ ਬੱਚਿਆਂ ਨਾਲ ਵਰਨਾ ਉਹਨਾਂ ਨੂੰ ਨਹੀਂ ਕਲਿੱਕ ਹੁੰਦਾ ਉਹਨਾਂ ਨੂੰ ਲੱਗਦਾ ਕਲਾਸਰੂਮ 'ਚ ਆ ਅਸੀਂ ਕਿਸੇ ਸਟ੍ਰੇਂਜਰ ਨਾਲ ਨਹੀਂ ਗੱਲ ਕਰਨੀ ਪਰ ਜਦੋਂ ਉਹਨਾਂ ਨੇ ਬਿੱਲੀ ਦੇਖੀ ਸਾਰਾ ਕੁਛ ਭੁੱਲ ਗਏ ਸੋ ਤੁਹਾਡੇ ਨਾਲ ਵੀ ਇਹੀ ਹੋਣਾ ਜਦੋਂ ਉਹਨਾਂ ਨੇ ਬਿੱਲੀ ਦੇਖਣੀ ਆ ਤੁਹਾਡੀਆਂ ਕਈਆਂ ਹੋਈਆਂ ਗੱਲਾਂ ਉਹਨਾਂ ਨੇ ਭੁੱਲ ਜਾਣੀਆਂ ਉਹਨਾਂ ਨੂੰ ਨਹੀਂ ਚੇਤੇ ਰਹਿਣਾ
ਕੋਈ ਮਾਪਾ ਨਹੀਂ ਆਪਣੇ ਬੱਚੇ ਨੂੰ ਇਹ ਸਿਖਾਉਂਦਾ ਵੀ ਤੂੰ ਸ਼ਰਾਬ ਪੀ, ਕੋਈ ਮਾਪਾ ਨਹੀਂ ਆਪਣੇ ਬੱਚੇ ਨੂੰ ਸਿਖਾਉਂਦਾ ਵੀ ਤੂੰ ਸਿਗਰਟ ਪੀ, ਮੈਰੂਆਨਾ ਪੀ, ਡਰੱਗ ਲੈ, ਕੁੱਟਮਾਰ ਕਰ, ਕੋਈ ਨਹੀਂ ਸਿਖਾਉਂਦਾ। ਸਾਰੇ ਮਾਪੇ ਛੋਟੇ ਹੁੰਦੇ ਤੋਂ ਲੈ ਕੇ ਗ੍ਰੇਡ 9 ਦੇ ਬੱਚਿਆਂ ਨੂੰ ਹਮੇਸ਼ਾ ਇਹੀ ਕਹਿੰਦੇ ਆ ਵੀ ਆਹ ਮਾੜੇ ਕੰਮ ਨਹੀਂ ਕਰਨੇ। ਲੇਕਿਨ ਬਹੁਤ ਬੱਚੇ ਸ਼ਰਾਬ ਵੀ ਪੀਂਦੇ ਆ, ਬਹੁਤ ਬੱਚੇ ਸਿਗਰਟਾਂ ਵੀ ਪੀਂਦੇ ਆ, ਡਰੱਗ ਵੀ ਕਰਦੇ ਆ, ਕੁੱਟਮਾਰ ਵੀ ਕਰਦੇ ਆ, ਐਕਸਪੈਲ ਵੀ ਹੁੰਦੇ ਆ, ਸਾਰਾ ਕੁਛ ਹੁੰਦਾ। ਅਤੇ ਕਿੱਥੇ ਗਲਤੀ ਹੋ ਜਾਂਦੀ ਹੈ ਫਿਰ, ਕਿੱਥੇ ਗਲਤੀ ਹੁੰਦੀ ਹੈ ਫਿਰ? ਕੋਈ ਸਿੰਗਲ ਮਾਪਾ ਨਹੀਂ ਤੁਹਾਨੂੰ ਮਿਲੂਗਾ। ਜਿਹੜਾ ਬੰਦਾ ਖੁਦ ਬੇਹੱਦ ਸ਼ਰਾਬ ਪੀਂਦਾ, ਉਹ ਵੀ ਆਪਣੇ ਬੱਚੇ ਨੂੰ ਕਹੂਗਾ ਵੀ ਕਾਸ਼ ਵੀ ਇਹ ਨਾ ਕਿਤੇ ਲੱਗ ਜੇ, ਇਹਨੂੰ ਨਹੀਂ ਪਿਲਾਉਣੀ, ਇਹ ਬਹੁਤ ਮਾੜੀ ਚੀਜ਼ ਆ। ਉਹ ਆਪਣੇ ਬੱਚੇ ਦੀਆਂ ਮਿੰਨਤਾਂ ਤਰਲੇ ਵੀ ਕਰਦਾ ਵੀ ਪੁੱਤ ਤੂੰ ਨਾ ਪੀ, ਮੈਂ ਤਾਂ ਹੁਣ ਨਹੀਂ ਛੱਡ ਹੁੰਦੀ ਮੇਰੇ ਤੋਂ, ਮੈਂ ਤਾਂ ਹੁਣ ਇਹ ਕਸੂਤਾ ਫਸਿਆ ਹੀ ਹੋਇਆ, ਤੂੰ ਨਾ ਕਿਤੇ ਸ਼ੁਰੂ ਕਰ ਲਈ, ਉਹਦੇ ਹਾੜੇ ਕੱਢਦਾ। ਪਰ ਇਹ ਕਿਵੇਂ ਹੋ ਜਾਂਦਾ ਕਿ ਤੁਹਾਡੇ ਇੰਨਾ ਕਹਿਣ ਦੇ ਬਾਵਜੂਦ ਬੱਚਾ ਵਿਗੜ ਜਾਂਦਾ ਤੁਹਾਡੀਆਂ ਅੱਖਾਂ ਦੇ ਸਾਹਮਣੇ? ਕਿਵੇਂ ਹੋ ਜਾਂਦਾ ਫਿਰ? ਸੋਚਣਾ ਤਾਂ ਪਊਗਾ ਨਾ ਆਪਾਂ ਨੂੰ, ਸੋਚਣਾ ਤਾਂ ਪਊਗਾ ਨਾ ਕਿਵੇਂ ਬੱਚਾ ਸਮੋਕ ਕਰਦਾ, ਅਤੇ ਕਿਵੇਂ ਬੱਚਾ ਡਰੱਗਸ 'ਚ ਜਾਂਦਾ, ਅਤੇ ਕਿਵੇਂ ਗੈਂਗ ਬਣਦੇ ਆ, ਅਤੇ ਕਿਵੇਂ ਘਰੋਂ ਭੱਜਦਾ, ਅਤੇ ਕਿਵੇਂ ਮਾਂ ਪਿਓ ਨਾਲ ਲੜਦਾ, ਅਤੇ ਕਿਵੇਂ ਘਰ 'ਚ ਕਲੇਸ਼ ਕਰਦਾ। ਆਖਰ ਉਹਨਾਂ ਦੇ ਉਹਨਾਂ ਨੇ ਕਿਹਾ ਥੋੜ੍ਹੀ ਆ, ਉਹਨਾਂ ਨੇ ਤਾਂ ਚੰਗਾ ਹੀ ਆਪਣੇ ਹਿਸਾਬ ਨਾਲ ਰੇਜ਼ ਕੀਤਾ ਨਾ, ਉਹਨਾਂ ਨੇ ਤਾਂ ਆਪਣੀ ਸਾਰੀ ਮਿਹਨਤ ਲਾ ਲਈ ਨਾ। ਕੋਈ ਮਾਪਾ ਨਹੀਂ ਚਾਹੁੰਦਾ ਵੀ ਮੇਰਾ ਬੱਚਾ ਮਤਲਬ ਕਿ ਗਲਤ ਨਿਕਲ ਜੇ, ਪਰ ਕਿਉਂ ਨਿਕਲ ਜਾਂਦਾ ਫਿਰ? ਇਸ ਕਰਕੇ ਕਿਉਂਕਿ ਆਪਾਂ ਨੇ ਟਾਈਮ ਅਨੁਸਾਰ ਟਾਈਮ ਲੈ ਕੇ ਅਸੀਂ ਉਹਨਾਂ ਨੂੰ ਜਾਗਰਤ ਨਹੀਂ ਕੀਤਾ। ਅਸੀਂ ਉਹਨਾਂ ਨੂੰ ਉਦੋਂ ਜਾਗਰਤ ਕੀਤਾ ਜਦੋਂ ਸਾਡਾ ਟਾਈਮ ਸੀਗਾ, ਸਾਡੇ ਦਿਮਾਗ 'ਚ ਆ ਗਿਆ ਵੀ ਇਹਨੇ ਕੱਲ੍ਹ ਪੜ੍ਹਿਆ ਨਹੀਂ, ਅੱਜ ਇਹਦੇ 'ਤੇ ਲੈਕਚਰ ਲਾ ਦਿਓ ਵੀ ਤੂੰ ਪੜ੍ਹਿਆ ਕਰ, ਨਹੀਂ ਪੜ੍ਹੇਗਾ ਤਾਂ ਤੂੰ ਕਿਸੇ ਜੋਗਾ ਨਹੀਂ ਰਹਿਣਾ। ਉਹਦਾ ਸੁਣਨ ਦਾ ਮੂਡ ਹੈ ਕਿ ਨਹੀਂ, ਅਸੀਂ ਕੁਛ ਨਹੀਂ ਦੇਖਿਆ ਕਿਉਂਕਿ ਮੇਰੇ ਦਿਮਾਗ 'ਚ ਆ ਗਿਆ ਵੀ ਇਹ ਕੱਲ੍ਹ ਇਹ ਪੜ੍ਹਿਆ ਨਹੀਂ ਸੀ, ਅੱਜ ਇਹਨੂੰ ਮੈਂ ਲੈਕਚਰ ਦੇਣਾ ਤਾਂ ਮੈਂ ਲੈਕਚਰ ਦੇ ਦੇਣਾ। ਸਾਡੀ ਇਹੀ ਰਹੀ ਆ, ਅਸੀਂ ਲੈਕਚਰ ਦੇਣ ਚੁੱਕੇ ਹਾਂ, ਕਾਰ 'ਚ ਬੈਠੇ ਹਾਂ, ਸਵੇਰੇ ਸਕੂਲ ਛੱਡਣਾ, ਮਾਰ ਉਹ ਕਹਿੰਦੇ ਆ ਵੀ ਹੁਣ ਤਾਂ ਕਦੇ ਟਾਈਮ ਨਹੀਂ ਮਿਲਦਾ, ਹੁਣ ਇਹ ਬਾਈ ਭੱਜ ਨਹੀਂ ਸਕਦਾ ਕਾਰ 'ਚੋਂ ਕਿਤੇ, ਅੜਕੇ ਆਇਆ ਹੋਇਆ ਬਾਈ। ਉਹ ਵੀ ਬਾਈ ਦੁਖੀ ਹੁੰਦਾ, ਉਹ ਕਹਿੰਦਾ ਯਾਰ ਸਵੇਰੇ ਸਵੇਰੇ ਮੇਰੀਆਂ ਤਾਂ ਅੱਖਾਂ ਨਹੀਂ ਖੁੱਲਦੀਆਂ, ਇਹ ਲੱਗੇ ਪਏ ਆ ਮੈਨੂੰ ਲੈਕਚਰ ਦੇਣ। ਦੈਟਸ ਸਾਈਕੋਲੋਜਿਸਟ ਕਹਿੰਦੇ ਆ ਦਾ ਵਰਸਟ ਪਲੇਸ ਟੂ ਡਿਸਕਸ ਵਿਦ ਅ ਟੀਨੇਜਰ ਇਜ਼ ਦਾ ਕਾਰ। ਵਰਸਟ ਪਲੇਸ ਆ ਉਹ ਡਿਸਕਸ ਕਰਨ ਦੀ, ਬਿਲਕੁਲ ਨਹੀਂ ਕਰਨਾ ਤੁਸੀਂ ਕਾਰ 'ਚ ਡਿਸਕਸ। ਤੁਸੀਂ ਡਿਸਕਸ ਕਰਨਾ, ਆਰਾਮ ਨਾਲ ਬੈਠੋ, ਤੁਸੀਂ ਮਾਹੌਲ ਕ੍ਰੀਏਟ ਕਰੋ, ਤੁਸੀਂ ਉਹਨੂੰ ਪਹਿਲਾਂ ਦੱਸੋ ਵੀ ਆਪਾਂ ਪੁੱਤ ਕੱਲ੍ਹ ਨੂੰ ਆਪਾਂ ਬੈਠ ਕੇ ਆਪਾਂ ਵਿਚਾਰ ਕਰਾਂਗੇ। ਉਹਨੂੰ ਇਹ ਪੁੱਛੋ ਵੀ ਬੇਟੇ ਚਾਹੇ ਉਹ 5 ਸਾਲ ਦਾ ਚਾਹੇ ਉਹ 25 ਸਾਲ ਦਾ, ਇਟ ਡਸ ਨਾਟ ਮੈਟਰ। ਉਹਨੂੰ ਕਹੋ ਬੇਟੇ ਵੀ ਤੂੰ ਕੀ ਕਰੇਗਾ ਜੇ ਤੇਰਾ ਹੋਮਵਰਕ ਨਹੀਂ ਹੋਊਗਾ, ਫਿਰ ਕੀ ਹੋਊਗਾ? ਆਰਾਮ ਨਾਲ ਬਹਿ ਜਾਓ, ਹੁਣ ਉਹਨੂੰ ਸੋਚਣ ਦਿਓ। ਜੇ ਜਿਹੜਾ ਬੱਚਾ ਤੁਹਾਨੂੰ ਇੰਨਾ ਕੁ ਆਂਸਰ ਦਿੰਦਾ, ਤੁਸੀਂ ਕਹਿੰਦੇ ਬੇਟੇ ਸਕੂਲ ਕਿਵੇਂ ਸੀ, ਠੀਕ ਆ, ਬੇਟੇ ਤੂੰ ਕੀ ਸਿੱਖਿਆ, ਬਸ ਉਹੀ, ਤੂੰ ਦੋਸਤਾਂ ਨਾਲ ਖੇਡਿਆ ਸੀ, ਆਹੋ ਹੁਣ ਆਹ ਜਿਹੜੇ, ਜੇ ਉਹ ਇੰਨਾ ਕੁ ਆਂਸਰ ਦਿੰਦਾ, ਇਹਦਾ ਮਤਲਬ ਤੁਹਾਡਾ ਕੋਈ ਰਿਸ਼ਤਾ ਨਹੀਂ ਗਾ ਬੱਚੇ ਦੇ ਨਾਲ, ਤੁਹਾਡਾ ਰਿਸ਼ਤਾ ਹੀ ਹੈ ਨਹੀਂ ਗਾ। ਰਿਸ਼ਤਾ ਕੀ ਹੁੰਦਾ ਕਿ ਬੱਚਾ ਆ ਕੇ ਤੁਹਾਨੂੰ ਕਹੇ ਡੈਡ ਅੱਜ ਆ ਹੋਇਆ ਸਕੂਲੋਂ, ਜਾਂ ਮਾਂ ਅੱਜ ਸਕੂਲ 'ਚ ਆ ਹੋਇਆ, ਅੱਜ ਜੌਨੀ ਨੇ ਉਹਨੂੰ ਕੁੱਟ ਸਿੱਟਿਆ, ਅੱਜ ਜੌਨੀ ਨੂੰ ਸਸਪੈਂਡ ਕੀਤਾ ਗਿਆ, ਅੱਜ ਅਸੀਂ ਉੱਥੇ ਖੇਡਦੇ ਸੀਗੇ ਤਾਂ ਅਸੀਂ ਆ ਹੋਇਆ, ਮੈਂ ਅੱਜ ਪਹਿਲੀ ਵਾਰੀ ਸਿੱਖਿਆ ਕਿ ਜਿਹੜਾ ਚੰਦ ਆ ਉਹ ਇੰਨੀ ਦੂਰ ਆ, ਜਾਂ ਅੱਜ ਮੈਂ ਮੰਮ ਅੱਜ ਮੇਰੇ ਤੋਂ ਆਹ ਮੈਂ ਦੱਸ ਨਹੀਂ ਹੋਇਆ ਕਿ 2+2=4 ਆ, ਜਿਹੜੇ ਛੋਟੇ ਬੱਚੇ ਆ, ਜਾਂ ਮੰਮ ਡੂ ਯੂ ਨੋ ਆਈ ਗੋਟ ਏ ਸਟਾਰ ਕਿਉਂਕਿ ਮੈਂ ਕੁਇਕਲੀ ਆ ਕਰਦਾ। ਜੇ ਉਹ ਆਪ ਨਹੀਂ ਦੱਸਦਾ, ਇਹਦਾ ਮਤਲਬ ਤੁਹਾਡਾ ਰਿਲੇਸ਼ਨਸ਼ਿਪ ਨਹੀਂ ਗਾ। ਤੁਸੀਂ ਪੁੱਛ ਰਹੇ ਹੋ ਮੀਨਸ ਨਥਿੰਗ, ਆਪਣਾ ਕੋਈ ਰਿਲੇਸ਼ਨਸ਼ਿਪ ਨਹੀਂ ਬੱਚਿਆਂ ਨਾਲ। ਜੇ ਹੈਗਾ ਵੀ ਆ ਕਿਸੇ ਮਾਪੇ ਦਾ ਰਿਲੇਸ਼ਨਸ਼ਿਪ ਹੈਗਾ ਵੀ ਆ, ਤਾਂ ਗ੍ਰੇਡ 8 ਤੋਂ ਬਾਅਦ ਖਤਮ ਹੋ ਜਾਂਦਾ, ਗ੍ਰੇਡ 8 ਤੱਕ ਹੀ ਹੁੰਦਾ। ਜਦੋਂ ਬੱਚਾ 9 'ਚ ਜਾਂਦਾ ਖਤਮ ਹੋ ਜਾਂਦਾ ਉਹਦਾ ਰਿਸ਼ਤਾ, ਕਿਉਂ? ਉਹ ਜਿਹੜਾ ਪਹਿਲਾਂ
ਉਦੋਂ ਵੀ ਆਪਾਂ ਪਛਾਣਿਆ ਨਹੀਂ ਕਿ ਬੱਚਾ ਆਪਣੇ ਤੋਂ ਦੂਰ ਹੋਣਾ ਸ਼ੁਰੂ ਹੋ ਗਿਆ, ਆਪਾਂ ਪਛਾਣਦੇ ਨਹੀਂ। ਆਪਣਾ ਇੱਕੋ ਜਿਹਾ ਆਪਾਂ ਨੇ ਰੱਟ ਲਾਈ ਹੋਈ ਆ, 5 ਸਾਲ ਦੇ ਬੱਚੇ ਨੂੰ ਵੀ ਅਸੀਂ ਉਸੇ ਤਰ੍ਹਾਂ ਹੀ ਟ੍ਰੀਟ ਕਰਨਾ, 10 ਸਾਲ ਦੇ ਨੂੰ ਵੀ, 15 ਸਾਲ ਦੇ ਨੂੰ ਵੀ, 20 ਸਾਲ ਦੇ ਨੂੰ ਵੀ। ਆਪਣਾ ਟ੍ਰੀਟਮੈਂਟ, ਆਪਣੇ ਲਫ਼ਜ਼, ਆਪਣੀ ਬੋਲੀ, ਆਪਣਾ ਦੇਖਣ ਦਾ ਅੰਦਾਜ਼, ਆਪਣਾ ਪੁੱਛਣ ਦਾ ਅੰਦਾਜ਼ ਉਮਰ ਦੇ ਹਿਸਾਬ ਨਾਲ ਚੇਂਜ ਨਹੀਂ ਹੁੰਦਾ। 5 ਸਾਲ ਦੇ ਬੱਚੇ ਨੂੰ ਵੀ ਕਹਿੰਦੇ ਹਾਂ ਕਿੱਥੇ ਚੱਲੇ ਹਾਂ, 20 ਸਾਲ ਦੇ ਬੱਚੇ ਨੂੰ ਵੀ ਕਹਿੰਦੇ ਕਿੱਥੇ ਚੱਲੇ ਹਾਂ, 5 ਸਾਲ ਦੇ ਬੱਚੇ ਨੂੰ ਵੀ ਕਹੇਗਾ ਛੇਤੀ ਆ ਜੀ, 20 ਸਾਲ ਦਾ ਬੱਚਾ ਬਾਹਰ ਚੱਲਿਆ ਉਹਨੂੰ ਕਹਿੰਦੇ ਛੇਤੀ ਆ ਜੀ। ਚੇਂਜ ਨਹੀਂ ਹੋਇਆ ਸੀ, ਅਸੀਂ ਇਹ ਸੋਚ ਹੀ ਨਹੀਂ ਸਕਦੇ ਕਿਉਂਕਿ ਸਾਨੂੰ ਨਹੀਂ ਪਤਾ ਐਮਪਥੀ ਕੀ ਹੁੰਦੀ ਹੈ। ਐਮਪਥੀ ਦਾ ਮਤਲਬ ਆ, ਐਮਪਥੀ ਦਾ ਮਤਲਬ ਆ ਕਿ ਤੁਸੀਂ ਅਗਲੇ ਬੰਦੇ 'ਤੇ ਕੀ ਬੀਤਦੀ ਆ ਉਹ ਤੁਸੀਂ ਪਛਾਣ ਲੈਂਦੇ ਹੋ, ਇਹਨੂੰ ਕਹਿੰਦੇ ਆ ਐਮਪਥੀ। ਜੇ ਮੈਂ ਆਪਣੇ 20 ਸਾਲ ਦੇ ਬੱਚੇ ਨੂੰ ਔਰ ਉਹਦੇ ਦੋਸਤ ਖੜ੍ਹੇ ਆ, ਉਹ ਹਾਰਨ ਮਾਰ ਰਿਹਾ ਵੀ ਆ ਜਾ ਆਪਾਂ ਹੁਣ ਫਰਾਈਡੇ ਨਾਈਟ ਆ, ਅੱਜ ਆਪਾਂ ਹੁਣ ਕਿਹੜੇ ਲਾਉਣੇ ਆ, ਬ੍ਰੈਂਪਟਨ ਦੇ ਚਾਰੇ ਮੁੰਡੇ ਆ, ਤੁਹਾਡਾ ਮੁੰਡਾ 5ਵਾਂ ਮੁੰਡਾ ਹੁਣ ਉਹ ਜਾ ਰਿਹਾ, ਤੁਸੀਂ ਮਾੜੀ ਜਿਹੀ ਝਾਤੀ ਮਾਰ ਕੇ ਦੇਖ ਲਿਓ, ਓ ਮਾਈ ਗਾਡ, ਇਹ ਤਾਂ ਕਾਰ ਆ, ਕਾਰ 'ਚ ਬੈਠੇ ਘੂੰ ਘੂੰ ਕਰੀ ਜਾਂਦਾ, ਉਹ ਬਾਹਰ ਬੈਠਾ ਅਤੇ ਇਹ 5ਵਾਂ ਚੱਲਿਆ, ਹੁਣ ਤੁਸੀਂ ਪਹਿਲਾਂ ਹੀ ਆ, ਤੁਸੀਂ ਆਏ ਹੋ ਅਤੇ ਤੁਸੀਂ ਆਪਣੇ ਮੁੰਡੇ ਨੂੰ ਕਹਿੰਦੇ ਹੋ ਕਿੱਥੇ ਚੱਲੇ ਹਾਂ, ਉਹ ਕਹਿੰਦਾ ਮਾਮ ਤੈਨੂੰ ਦੱਸਿਆ ਤਾਂ ਸੀ ਮੈਂ ਬਾਹਰ ਚੱਲਿਆ, ਉਸ ਮੇਰੇ ਦੋਸਤਾਂ ਨੇ ਅੱਜ ਆਉਣਾ, ਅੱਛਾ ਫਿਰ ਕਿੱਥੇ ਜਾਊਂਗੇ, ਉਹ ਕਹਿੰਦਾ ਆਈ ਡੋਂਟ ਨੋ, ਅਸੀਂ ਕਾਰ 'ਚ ਜਾ ਕੇ ਗੇੜੇ ਕੱਢਣੇ ਆ। ਕਿਉਂ ਕੱਢਣੇ ਆ ਗੇੜੇ ਹੁਣ ਤੁਹਾਡਾ, ਕਿਉਂਕਿ ਤੁਸੀਂ ਐਕਚੁਅਲੀ ਜਦੋਂ ਤੁਸੀਂ ਬਾਹਰ ਦੇਖਿਆ ਤੁਹਾਨੂੰ ਉਹਦੇ ਦੋਸਤ ਪਸੰਦ ਨਹੀਂ ਆਏ ਕਾਰ 'ਚ ਬੈਠੇ, ਉਹ ਰੇਸ ਦੇ ਹੀ ਜਾ ਰਿਹਾ, ਤੁਹਾਨੂੰ ਪਤਾ ਵੀ ਉਹ ਕੁਛ ਕਰ ਉਹ ਕਰਨਗੇ ਬਾਈ ਕੁਛ, ਹੁਣ ਤੁਸੀਂ ਉਹਨੂੰ ਕਹਿ ਵੀ ਨਹੀਂ ਸਕਦੇ ਸਿੱਧਾ 20 ਸਾਲ ਦੇ ਮੁੰਡੇ ਨੂੰ। ਹੁਣ ਤੁਸੀਂ ਇਨਡਾਇਰੈਕਟਲੀ ਆਪਣਾ ਕੁਛ ਜਾਲਾ ਬਾਣਾ ਜਿਹਾ ਬੁਣਦੇ ਹੋ ਵੀ ਕਿਸੇ ਤਰੀਕੇ ਨਾਲ ਇਹ 20 ਸਾਲ ਦਾ ਬੱਚਾ ਨਾ ਹੀ ਜਾਵੇ ਤਾਂ ਬੈਟਰ ਆ, ਕਹਿ ਤੁਸੀਂ ਸਕਦੇ ਨਹੀਂ ਕਿਉਂਕਿ ਉਹਨੇ ਟੁੱਟ ਕੇ ਪੈ ਜਾਣਾ, ਉਹਨੇ ਕਹਿਣਾ ਮੈਂ ਤਾਂ ਚੱਲਿਆ, ਤੁਸੀਂ ਰੋਕਣਾ ਰੋਕ ਲਓ, ਤੁਸੀਂ ਕਹੋਗੇ ਨਹੀਂ ਆਉਂਦਾ, ਉਹ ਕਹਿੰਦਾ ਨਹੀਂ ਆਉਂਦਾ, ਤੁਹਾਨੂੰ ਵੀ ਪਤਾ ਵੀ ਉਹ ਆਕੜ ਜੂ। ਹੁਣ ਤੁਸੀਂ ਡਰਦੇ ਵੀ ਹੋ, ਤੁਸੀਂ ਕਹਿੰਦੇ ਵੀ ਹੋ ਅਤੇ ਉਹਦਾ ਮੂਡ ਆਫ ਹੋ ਜਾਂਦਾ ਕਿਉਂਕਿ ਉਹਨੂੰ ਪਤਾ ਵੀ ਹੁਣ ਇਹਨੇ ਮੈਨੂੰ ਜਾਣ ਨਹੀਂ ਦੇਣਾ, ਹੁਣ ਇਹਨੇ ਕੁਛ ਨਾ ਕੁਛ ਮੂੰਹ ਬਣਾਉਣਾ, ਤੁਸੀਂ ਉਹਨੂੰ ਖੁਸ਼ੀ ਤੋਰਦੇ ਨਹੀਂ ਉਸ ਬੱਚੇ ਨੂੰ, ਕਿਉਂਕਿ ਤੁਸੀਂ ਹੁਣ ਖੁਸ਼ੀ ਨਹੀਂ ਤੋਰਦੇ ਤਾਂ ਫਿਰ ਉਹ ਖਿੱਚਦਾ। ਉਹ ਕਹਿੰਦਾ ਹੁਣ ਤਾਂ ਜੇ ਮੈਂ 2 ਵਜੇ ਆਉਣਾ ਸੀ ਹੁਣ ਤਾਂ ਮੈਂ 6 ਵਜੇ ਆਊਂ ਸਵੇਰੇ, ਲਾ ਲਓ ਜੋੜ ਜਿਹੜਾ ਲਾਉਣਾ। ਤੁਸੀਂ ਐਮਪਥੀ ਇਸ ਕਰਕੇ ਨਹੀਂ ਕਰਦੇ, ਹੁਣ ਤੁਸੀਂ ਅੰਦਾਜ਼ਾ ਲਾਓ ਇੱਕ 20 ਸਾਲ ਦਾ ਮੁੰਡਾ ਆਪਣੀ ਗਰਲਫ੍ਰੈਂਡ ਨਾਲ ਟਿਮ ਹਾਲਟਨ 'ਚ ਬੈਠਾ, ਉਹਦੀ ਇੱਕ ਸਹੇਲੀ ਆਈ ਹੋਈ ਆ, ਉਹ ਮੇਰੇ ਫਰੈਂਡ ਦੇ ਨਾਲ ਬੈਠਾ, ਹੁਣ 2 ਮੁੰਡੇ ਆ ਅਤੇ 2 ਕੁੜੀਆਂ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਆ, ਕੌਫੀ 'ਤੇ ਬੈਠੇ ਆ, ਮੇਰਾ ਫੋਨ ਵੱਜਦਾ, ਉਹ 3 ਜਣੇ ਦੇਖਦੇ ਆ, ਉਹ ਕਹਿੰਦੇ ਕਿੱਦਾਂ ਮਾਮਾ ਤੇਰੀ, ਮਾਮ, ਉਹ ਕਹਿੰਦਾ ਨੋ, ਉਹ ਕਹਿੰਦੇ ਓਕੇ। ਹੁਣ ਤੁਹਾਡਾ ਕੀ ਖਿਆਲ, ਇੱਕ 20 ਸਾਲ ਦਾ ਮੁੰਡਾ ਉੱਥੇ ਫੋਨ ਕਰੂਗਾ, ਉਹ ਕਹੂਗਾ ਹੈਲੋ ਉੱਧਰੋਂ, ਜਦੋਂ ਹੀ ਉਹਨੇ ਮਾਮਨੇ ਕਿਹਾ ਤੂੰ ਕਿੱਥੇ ਆ, ਤੁਹਾਡਾ ਕੀ ਖਿਆਲ ਉਹਨਾਂ 3 ਨੂੰ ਸੁਣੂ ਨਹੀਂ ਪੰਜਾਬੀ 'ਚ ਵੀ ਕੀ ਕਹਿੰਦੇ ਹੋ ਤੁਸੀਂ, ਉਹ ਕਹਿੰਦਾ ਮਾਂ ਹਾਂ ਮੈਂ ਠੀਕ ਹਾਂ ਮੈਂ ਆਉਣਾ ਮੈਂ, ਨਹੀਂ ਨਹੀਂ ਤੂੰ ਦੱਸ ਦੇ ਤੂੰ ਪਿਛਲੀ ਵਾਰੀ ਆਇਆ ਨਹੀਂ ਸੀ, ਅਤੇ ਉਹ 3 ਜਣੇ ਹੱਸਣ ਲੱਗੇ ਪਏ ਆ, ਤੁਹਾਡਾ ਕੀ ਖਿਆਲ ਆ ਕਿ ਉਹ ਤੁਹਾਨੂੰ ਐਮਪਥੀ ਹੈਗੀ ਉਹਦੀ ਕਿ ਨਹੀਂ। ਅੱਛਾ ਹੁਣ ਉਹਨੇ ਬੰਦ ਕਰਤੀ, ਉਹ ਕਹਿੰਦਾ ਓਕੇ ਮਾਮ ਓਕੇ ਠੀਕ ਆ ਬਾਏ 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 ਆਉਣਾ ਮੈਂ ਆਉਣਾ ਬਸ ਠੀਕ। ਅਤੇ ਉਹ ਹੁਣ ਕੁੜੀ ਵੀ ਦੇਖਦੀ ਆ ਵੀ ਯਾਰ ਦੱਸ ਇਹ ਹਜੇ ਵੀ ਬੇਬੀ ਮਾਮਾਜ਼ ਬੋਏ ਆ, ਇਹ ਹਜੇ ਵੀ ਇਹ ਮਾਮਾਜ਼ ਬੋਏ ਆ। ਅਤੇ ਉਹ ਜਿਹੜਾ ਨਾਲ ਦਾ ਮੁੰਡਾ ਉਹ ਕਹਿੰਦਾ ਯਾਰ ਤੇਰਾ ਨਹੀਂ ਫੋਨ ਆਉਂਦਾ, ਕਹਿੰਦਾ ਆਉਂਦਾ, ਉਹ ਕਹਿੰਦਾ ਪਰ ਤੇਰਾ ਵਜਿਆ ਤਾਂ ਹੈ ਨਹੀਂ, ਕਹਿੰਦਾ ਮੈਂ ਫੋਨ ਹੀ ਬੰਦ ਕਰ ਦਿੰਦਾ, ਉਹ ਵੀ ਚੱਕ ਕੇ ਐਂ ਕਰਕੇ ਬੰਦ ਕਰਕੇ ਜੇਬ 'ਚ ਪਾ ਲੈਂਦਾ। ਅਤੇ ਉੱਧਰੋਂ ਮਾਂ ਫਿਰ ਘੰਟੇ ਕੁ ਬਾਅਦ ਕਰਦੀ ਆ ਵੀ ਤੂੰ ਆਇਆ ਨਹੀਂ, ਲੈ ਹੁਣ ਮਰ ਜਾਣੇ ਨੇ ਫੋਨ ਬੰਦ ਕੀਤਾ ਪਿਆ। ਅਤੇ ਅਗਲੇ ਦਿਨ ਪੁੱਛਦੇ ਤੂੰ ਫੋਨ ਹੀ ਬੰਦ ਕਰਤਾ ਸੀ, ਨਹੀਂ ਮਾਮ ਉਹ ਬੈਟਰੀ ਡੈਡ ਹੋ ਗਈ ਸੀ। ਟਰੂ ਆ ਕਿ ਨਹੀਂ, ਜਾਂ ਤਾਂ ਦੱਸੋ ਵੀ ਇਹ ਟਰੂ ਨਹੀਂ ਗੀਆਂ ਗੱਲਾਂ, ਤੁਹਾਡੀ ਐਮਪਥੀ ਹੈ ਨਹੀਂ ਆਪਣੇ ਮੁੰਡੇ ਦੇ ਨਾਲ ਵੀ ਉਹਦੇ 'ਤੇ ਬੀਤਦੀ ਕੀ ਆ ਜਦੋਂ ਮੈਂ ਫੋਨ ਕਰਦੀ ਹਾਂ, ਤੁਹਾਡੀ ਐਮਪਥੀ ਹੈ ਨਹੀਂ ਗੀ, ਯੂ ਡੋਂਟ ਹੈਵ ਐਮਪਥੀ ਐਸ ਪੇਰੈਂਟ, ਤੁਹਾਨੂੰ ਪਤਾ ਨਹੀਂ ਗਾ ਵੀ ਉਹਦੀ ਕਿੰਨੀ ਕੁ ਬੇਇੱਜ਼ਤੀ ਉਹ ਮਹਿਸੂਸ ਕਰਦਾ ਆਪਣੀ। ਤੁਸੀਂ ਉਹਨੂੰ ਰਹਿਣ ਦਿਓ, ਤੁਸੀਂ ਉਹਨੂੰ ਜ਼ਿੰਦਗੀ ਦੇਖ ਲੈਣ ਦਿਓ, ਤੁਹਾਨੂੰ ਉਹਨੂੰ ਮਹਿਸੂਸ ਕਰ ਲੈਣ ਦਿਓ ਵੀ ਜ਼ਿੰਦਗੀ ਕੀ ਹੁੰਦੀ ਆ, ਕਿਤੇ ਨਹੀਂ ਉਹ ਚੱਲਿਆ। ਜਦੋਂ ਤੁਸੀਂ ਰੋਕਣਾ ਸੀ ਉਦੋਂ ਰੋਕ ਦੇ, ਕਦੋਂ ਰੋਕਣਾ ਸੀ, ਪਹਿਲੇ 5 ਸਾਲ,
ਉਦੋਂ ਤੁਸੀਂ ਡਿਸਿਪਲਿਨ ਕਰਨਾ ਸੀ ਪਹਿਲੇ 5 ਸਾਲ, ਜੇ ਨਹੀਂ ਕੀਤਾ ਹੁਣ ਵੀ ਤੁਸੀਂ ਉਹਨੂੰ ਕਹੋ ਪੁੱਤ ਤੂੰ ਜਾ ਐਸ਼ ਕਰ, ਜਿੱਥੇ ਜਾਣਾ ਤੂੰ ਜਾ, ਜੋ ਕਰਨਾ ਤੂੰ ਕਰ। ਅਸੀਂ ਕਰਦੇ ਨਹੀਂ ਕਿਉਂਕਿ ਸਾਡੇ ਮੈਂ ਰੈਪ ਕਰਦਾ ਕਿਉਂਕਿ ਆਪਣਾ ਟਾਈਮ ਹੋ ਗਿਆ। ਇਹ ਬਹੁਤ ਇੰਪੋਰਟੈਂਟ ਆ ਕਿ ਤੁਸੀਂ ਆਪਣੀਆਂ ਜੋ ਤੁਸੀਂ ਉਲੀਕਿਆ ਬੱਚੇ ਬਾਰੇ ਉਸ ਚੀਜ਼ ਨੂੰ ਇੰਪਲੀਮੈਂਟ ਨਾ ਕਰੋ, ਕਿਉਂਕਿ ਦਿਮਾਗ 'ਚ ਹੁੰਦਾ ਨਾ ਜਦੋਂ ਬੱਚਾ ਜੰਮਦਾ ਵੀ ਮੈਂ ਇਹਨੂੰ ਡਾਕਟਰ ਬਣਾਊਂ, ਉਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਕਰਨੀਆਂ। ਤੁਸੀਂ ਕੁਛ ਨਹੀਂ ਉਲੀਕਣਾ, ਤੁਸੀਂ ਬੱਚੇ ਨੂੰ ਇਹ ਇੰਨੀ ਕਾਬਲੀਅਤ ਦਿਓ ਕਿ ਉਹ ਚੁਣ ਲਵੇ ਉਹਨੇ ਕੀ ਬਣਨਾ। ਇੰਨੀ ਕਾਬਲੀਅਤ ਦਿਓ, ਕਹਿਣਾ ਨਹੀਂ ਵੀ ਤੂੰ ਆਹ ਬਣ, ਉਹਨੂੰ ਕਾਬਲੀਅਤ ਦਿਓ। ਨਹੀਂ ਗੀ ਉਹਨੂੰ ਸਿਖਾਓ, ਤੁਹਾਡੇ ਕੋਲੋਂ ਨਹੀਂ ਸਿੱਖਦਾ ਗੁਆਂਢੀ ਨੂੰ ਫੜ ਲਓ, ਉਹਨੂੰ ਮੈਨੂੰ ਮੈਂ ਤੁਹਾਨੂੰ ਇੱਕ ਰੈਪ ਅਪ ਕਰ ਦਿੰਦਾ ਬੜਾ ਸੌਖਾ। ਮੇਰੀ ਬੇਟੀ ਬਹੁਤ ਰਿਜਿਡ ਆ, ਬੜੀ ਐਰੋਗੈਂਟ ਆ, ਕਰਕੇ ਹਟਦੀ ਆ ਜਿਹੜਾ ਕੁਛ ਕਰਨਾ। ਮੈਨੂੰ ਪਤਾ ਵੀ ਇਹ ਉਹਦੀ ਪਰਸਨੈਲਿਟੀ ਆ, ਓਕੇ ਮੈਨੂੰ ਪਤਾ। ਛੋਟੀ ਹੁੰਦੀ ਨਹੀਂ ਬੜੀ ਅੜਬ ਸੀ, ਕਹਿਣਾ ਹੀ ਨਹੀਂ ਸੀ ਮੰਨਦੀ ਕਿਸੇ ਦਾ, ਓਕੇ ਮੈਨੂੰ ਪਤਾ ਉਹਦੀ ਇਹ ਪਰਸਨੈਲਿਟੀ। ਉਹਦਾ ਕੀ ਇਲਾਜ ਆ ਉਹੋ ਜਿਹੇ ਬੱਚੇ ਦਾ? ਉਹਦਾ ਇਲਾਜ ਆ ਕਿ ਇਸ ਬੱਚੇ ਨੂੰ ਆਹ ਸਕਿੱਲਸ ਦਿੱਤੀਆਂ ਜਾਣ ਕਿ ਉਹ ਨੋ ਵੀ ਕਹਿ ਸਕੇ, ਡਿਸਿਪਲਿਨ 'ਚ ਵੀ ਆਵੇ, ਆਪਣੇ ਆਪ ਟਾਈਮ ਮੈਨੇਜ ਵੀ ਕਰੇ, ਜ਼ਿੰਮੇਵਾਰੀ ਵੀ ਚੱਕੇ। ਉਹਨੂੰ ਜ਼ਿੰਮੇਵਾਰੀ ਚੁਕਾਉਣ ਦੇ ਲਈ ਉਹਨੂੰ 14 ਸਾਲ ਦੀ ਕੰਮ 'ਤੇ ਲਾਤਾ ਮੈਂ, ਉਹਨੂੰ ਮੈਂ ਕਿਹਾ ਤੂੰ ਵਰਕ ਕਰ, ਜ਼ਿੰਮੇਵਾਰੀ ਦਿੱਤੀ। ਕਹਿੰਦੀ ਆਖਿਆ ਵੀ ਮੈਨੂੰ ਕਾਰ ਚਾਹੀਦੀ ਹੈ, ਮੈਂ ਕਿਹਾ ਬਿਲਕੁਲ ਤੈਨੂੰ ਮੈਂ ਕਾਰ ਲੈ ਕੇ ਦਿੰਦਾ। ਮੈਂ ਕਿਹਾ ਜੇ ਤੂੰ 18 ਸਾਲ ਦੀ ਹੋਈ ਤੂੰ 16 ਸਾਲ ਦੀ ਲਾਇਸੈਂਸ ਲੈ ਲਾ, 2 ਸਾਲ ਤੂੰ ਮਤਲਬ ਕਿ ਕਦੇ ਮੰਮ ਦੀ ਲੈ ਗਈ ਕਦੇ ਕੁਛ ਕਰ ਲਿਆ, 18 ਸਾਲ 'ਚ ਮੈਂ ਕਿਹਾ ਤੈਨੂੰ ਕਾਰ ਲੈ ਦਾਂਗੇ, ਪਰ ਆਹ ਕੰਡੀਸ਼ਨਾਂ ਕਾਰ ਦੀਆਂ, ਤੇਰੇ ਨੰਬਰ ਨਹੀਂ ਘੱਟ ਆਉਣੇ ਚਾਹੀਦੇ, ਤੇਰਾ ਆਹ ਨਹੀਂ ਹੋਣਾ ਚਾਹੀਦਾ, ਤੂੰ ਸਕੂਲ ਸਕਿੱਪ ਨਹੀਂ ਕਰ ਸਕਦੀ, ਤੂੰ ਆਹ ਨਹੀਂ ਕਰ ਸਕਦੀ, ਆਹ ਤੂੰ ਗ੍ਰੇਡ 12-13 ਪਾਸ ਕਰਨਾ, ਉਸ ਤੋਂ ਬਾਅਦ ਤੂੰ ਕਾਲਜ ਜਾਣਾ ਜਾਂ ਯੂਨੀਵਰਸਿਟੀ ਜਾਣਾ, ਆਹ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ। ਜਿੱਦਣ ਮੈਨੂੰ ਪਤਾ ਲੱਗ ਗਿਆ ਵੀ ਆਹ ਚੀਜ਼ਾਂ ਨਹੀਂ ਗੀਆਂ, ਤੇਰੀ ਕਾਰ ਚੱਕ ਕੇ ਵੇਚ ਦੂੰ ਮੈਂ, ਅਤੇ ਜੇ ਤੇਰੇ ਕਾਰ 'ਚ ਪੈਟਰੋਲ ਖਤਮ ਹੋ ਗਿਆ ਤੂੰ ਆਪੇ ਸੋਲਵ ਕਰੇਂਗੀ, ਅਤੇ ਮੈਂ ਨਹੀਂ ਕਰਨੀ। ਹੁਣ ਬਜਾਏ ਇਸ ਦੇ ਕਿ ਮੈਂ ਉਹਦੀ ਇਸ ਪਰਸਨੈਲਿਟੀ ਨਾਲ ਖਿਜੀ ਜਾਵਾਂ ਵੀ ਨਹੀਂ ਆਏ ਨਹੀਂ ਕਰਨਾ, ਤੂੰ ਆਏ ਨਹੀਂ ਕਰਦੀਆਂ ਇਹਦੀਆਂ ਕੁੜੀਆਂ, ਆਏ ਨਹੀਂ ਕਰਦੀਆਂ, ਮੈਂ ਉਹਦੇ 'ਤੇ ਜ਼ਿੰਮੇਵਾਰੀ ਪਾ ਦੀ। 18 ਸਾਲ ਦੀ ਸੀਗੀ ਜਦੋਂ ਉਹਨੂੰ ਉਹਦੇ ਕੋਲ ਬ੍ਰੈਂਡ ਨਿਊ ਕਾਰ ਸੀ, ਉਹਨੇ ਉਹ ਮੈਨੇਜ ਕੀਤੀ, ਉਹਨੇ ਕੰਮ ਕੀਤਾ, ਉਹਨੇ ਕੰਮ ਕਰਕੇ ਉਹਦੀ ਇੰਸ਼ੋਰੈਂਸ ਪੇ ਕੀਤੀ, ਫਿਰ ਉਹਦੇ ਗੈਸ ਪੇ ਕੀਤਾ। ਇੱਕ ਵਾਰੀ ਉਹ ਰਾਤ ਨੂੰ ਹਾਈਵੇ 'ਤੇ ਆਉਂਦੀ ਸੀ ਅਤੇ ਉਹਦੀ ਗੈਸ ਖਤਮ ਹੋ ਗਈ, ਮੈਨੂੰ ਫੋਨ ਆਇਆ ਵੀ ਮੇਰੀ ਗੈਸ ਖਤਮ ਹੋ ਗਈ, ਮੈਂ ਕਿਹਾ ਡੋਂਟ ਟਾਕ ਟੂ ਮੀ ਫਿਕਸ ਇਟ ਯੂਅਰ ਪ੍ਰੋਬਲਮ। ਕਹਿੰਦੀ ਓਕੇ ਡੈਡ। ਅੱਜ ਤੱਕ ਕਾਰ 'ਚ ਗੈਸ ਨਹੀਂ ਖਤਮ ਹੋਈ, ਹੋਰ ਬਹੁਤ ਕੁਛ ਹੋ ਗਿਆ। ਇੱਕ ਵਾਰੀ ਫਿਰ ਮੋਟਰਸਾਈਕਲ ਲਿੱਤਾ ਉਹਨੇ, ਮੋਟਰਸਾਈਕਲ ਲਿੱਤਾ ਤਾਂ ਉਹ ਚੱਲਦਾ ਸੀਗਾ ਪੈਟਰੋਲ 'ਤੇ, ਡੀਜ਼ਲ ਪਾ ਲਿਆ। ਕਹਿੰਦੀ ਅਖੇ ਧੂੰਆਂ ਨਿਕਲਦਾ, ਮੈਨੂੰ ਫੋਨ ਆਇਆ, ਮੈਂ ਕਿਹਾ ਤਾਂ ਡੀਜ਼ਲ ਪਾ ਲਿਆ। ਮੈਂ ਕਹਿੰਦੀ ਹੁਣ ਕੀ ਕਰਾਂ? ਮੈਂ ਕਿਹਾ ਬੰਦ ਕਰ ਦੇ ਇਕਦਮ, ਇੰਜਣ ਬੰਦ ਕਰ ਦੇ। ਕਹਿੰਦੀ ਫਿਰ ਮੈਂ ਕਿਹਾ ਆਪਣੇ ਫਰੈਂਡਸ ਕਾਲ ਕਰ, ਮੈਂ ਕਿਹਾ ਮੈਂ ਤਾਂ ਨਹੀਂ ਆਉਂਦਾ। ਫਿਰ ਉਹਨੇ ਫਰੈਂਡਸ ਕਾਲ ਕੀਤੇ ਅਤੇ ਇੱਕ ਉਹ ਸੀਗਾ ਇਹਦਾ ਦੋਸਤ, ਅਤੇ ਉਹ ਫਿਰ ਆਇਆ, ਉਹਨੇ ਉਹ ਥੋੜ੍ਹਾ ਜਿਹਾ ਮਕੈਨਿਕ ਸੀਗਾ, ਅਤੇ ਉਹਨੇ ਫਿਰ ਇਹਦਾ ਸਾਰਾ ਉਹ ਕੱਢਿਆ ਪੈਟਰੋਲ, ਉਹ ਸਾਰਾ ਪਾਈਪ ਨਾਲ ਉਹ ਸਾਰਾ ਡੀਜ਼ਲ ਜਿਹਾ ਕੱਢਿਆ, ਫਿਰ ਗਈ ਜਾ ਕੇ ਪੈਟਰੋਲ ਲਿਆਂਦਾ, ਫਿਰ ਉਹਦੇ 'ਚ ਪਾਇਆ, ਫਿਰ ਥੋੜ੍ਹਾ ਜਿਹਾ ਪਹਿਲਾਂ ਪਾ ਕੇ ਉਹਨੂੰ ਮਾੜਾ ਜਿਹਾ ਚਲਾ ਕੇ ਬੰਦ ਕਰਕੇ ਉਹ ਕੱਢਿਆ ਸਾਰਾ, ਫਿਰ ਨਵਾਂ ਪੈਟਰੋਲ ਪਾਇਆ, ਫਿਰ ਇਹ ਘਰ ਆਈ। ਆਪੇ ਕੀਤਾ ਮੈਂ ਨਾ, ਮੇਰੇ ਕੋਲ ਨਹੀਂ ਆਉਣਾ, ਯੂ ਹੈਵ ਟੂ ਲਰਨ। ਮੈਂ ਕਿਹਾ ਪੇ ਅਟੈਨਸ਼ਨ। ਮੈਂ ਕਿਹਾ ਕਾਰ 'ਚ ਵੀ ਪਾ ਲੈਂਦੇ ਆ ਕਈ ਵਾਰੀ, ਮੈਂ ਕਿਹਾ ਡੀਜ਼ਲ 'ਚ, ਮੈਂ ਕਿਹਾ ਗੈਸ ਪੈ ਜਾਂਦੀ ਆ, ਗੈਸ ਵਾਲੀ 'ਚ ਡੀਜ਼ਲ ਨਹੀਂ ਪੈਂਦਾ, ਮੈਂ ਕਿਹਾ ਕਿਉਂਕਿ ਉਹਦਾ ਪਾਈਪ ਵੱਡਾ ਹੁੰਦਾ, ਪਰ ਦੂਜੇ 'ਚ ਪੈ ਜਾਂਦਾ। ਆਹ ਚੀਜ਼ਾਂ ਤੁਸੀਂ ਕਰੋਗੇ ਤਾਂ ਤੁਹਾਡੇ ਜਿਹੜੀ ਆ, ਸੋ ਜਿਹੜਾ ਅੱਜ ਦਾ ਟੋਪਿਕ ਸੀ ਪੇਰੈਂਟਿੰਗ ਸਟਾਈਲ 'ਤੇ ਸੀਗਾ, ਰੋਬ ਮਾਰਨਾ, ਕੁਛ ਵੀ ਨਾ ਕਰਨਾ, ਬਾਹਲਾ ਹੀ ਪਿਆਰ ਕਰਨਾ, ਅਤੇ ਇੱਕ ਹੁੰਦਾ ਬੈਲੈਂਸ ਕਰਨਾ, ਰੋਬ ਔਰ ਪਿਆਰ ਦੋਨੋਂ ਕਰਨਾ। ਪੇਰੈਂਟਸ ਨੂੰ ਇੱਕੋ ਜਿਹਾ ਕਰਨਾ ਚਾਹੀਦਾ ਤਾਂ ਕਿ ਬੱਚੇ ਵਧੀਆ ਇਨਸਾਨ ਬਣ ਕੇ ਗੁਜ਼ਰਨ। ਥੈਂਕ ਯੂ।